वाले साहब सुते उठ जाएंगे मेरे पैसे दे देंगे मेरे 5000 रुपए मैं तेरे वापस कर देगा अपने बाई दे बेडरूम दे के बम चला दे वाह बम चलेगा ओदे धुआं ओदे नासे च बढ़ेगा उठण गुड गुड आईडिया अच्छे ड्राइवर के बच्चे तुम मेरे भाई को उल्टे सीधे मशवरे दे रहे हो तुम कह रहे हो कि पापा के कमरे के सामने बम चलाए मैं तुम्हारी जुबान खींच लूंगी बीबी मेरी जुबान खींच लो ओए दी जुबान ना खींचना वो क्यों मेरी खींच लो मैं तेरी खींच के ना तेते खिची फिर रही मैं तुम दसा ए ओ नहीं जरा तू खिची फिरे हां ए छड़प करके वापस आ जाती जेड़े तू जुबान ना टोपे लेने शुरू की थे ना तू छड़प करना मैं आगो कड़प कर लेनी मैं दसा बीबी अपने भाई नु बुलाओ उन्होंने कोई गरीब मस्कीन तो यतीम उन्होंने दा इंतजार किनो तू मेनू यतीम क्या तू हां जी ओ मैं ते अपने 8-9 प्यो साइड ते रखे जदों जरूरत पंदी एक अड्डा कड्डी दे इस्तेमाल करके फिर उथे रख दे गल सुन हां कोई देसी भी रखे तू ना देसी प्यो रखी देसी प्यो बहुत चढ़दा ही ओदी मकदार दा नहीं ना पता हुंदा किन्नी क्वालिटी है हां की मेनू तू यतीम क्या सागे दे गुस्से नहीं खड़ी क्यों देखो तुसी यतीम होओगे हां सारी जायदाद तुहाडे नाल ट्रांसफर हो जाएगी वेरी गुड मेरे कोल बाबे कोल पैसे नहीं मंगने पैणगे ओ गुड आईडिया माय स्वीट सिस्टर देखो कितना अच्छा आईडिया लिया के वाला सा बहुत होएंगे सारी प्रॉपर्टी मेरे कोल आ जाएगी जदों तू मेरे कोल पैसे मंगेगी मैं तेनू दियांगा तू भी याशी कर ते मेनू भी करन दे अस्तगफार की जमाना सकी बहन नु कहंदा याशी कर ਕੁੱਟੂ ਓਏ ਪੱਤੋ ਕੀ ਦੇ ਰਹਿਣ ਵਾਲਿਆ ਤੈਨੂੰ ਪਤਾ ਹੈ ਕਿਹੜੀ ਜਗ੍ਹਾ ਕਿਹੜੀ ਇਹ ਡਿਫੈਂਸ ਹੈ ਇੱਥੇ ਹਾ ਲਾ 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 ਸਹੀ ਯੈਸ ਇੱਥੇ ਹਾ ਲਾ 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 ਹਾਂ ਕਿਹਾ ਸਾਨੂੰ ਵੀ ਥੋੜਾ ਜਿਹਾ ਲਾ ਲਾ ਮੈਂ ਤੈਨੂੰ ਇੱਥੇ ਢਾ ਕੇ ਨਾ ਲਾਲਾ ਮੂਸਾ ਕਰ ਦੇਣੇ ਫੜ ਕੇ ਲਾਲਾ ਤੇ ਬਰਦਾਸ਼ ਹੋਣਾ ਮੂਸੇ ਦਾ ਸੋਚ ਰੀਜ਼ ਕਰ ਰਹਾ ਮੇਰੀ ਬਾਤ ਸੁਣੇ ਭਈਆ ਹਾਂ फिर तो बड़ी भैड़ी जगह फैर बचे होने मेरे प्यो का कद छोटा सी इतने सीना सी फिर तू झूठ बोलना फिर तेरी मां की चादर ही एडा छोटा जा प्यो एडी वड्डी हरकत कर सकते पत्नी का नहीं बात सुन मेरे घर मैं पापा को बताने के लिए जा रही हूं तुम मेरी कंप्लेंट करोगे पापा यस आई विल ओके जाओ एक ही मशवरा देते हो साथी ऐसे बने बाहर पे आएंगे ना हां इस बने बाहर पे आ सकते हैं बिल्कुल बिल्कुल ठीक है हां हां अब मैं कहीं बाहर आया ओ माली पापा बकरी नहीं है बेगम साहब दी और फूल भी खा गई कैरी भी खा गई हर चीज खा गई और मैं बकरियां रोकना जी ओगो पोंकड़े बकरी पोंकड़ी बहु कर दिया और दोनों काम कर दिए जी हां बे ओ बस करे हां दिया मेंगना ना कर दे किने तू पीछे वेला बैठा चुकी जाई चुकी जाए तू बड़े मोती सुटन ले छुरियां मार देंगे बकरे बकरे ने की किया बकरी कहती थी मैं बकरी नहीं छड़ना
बकरी मारना थोड़ी और की कर रहे हो बकरी है मैं कोल खड़ो के कहना आ बकरी उन्हें चले जाना आ बकरी कितने सुने हाँ मेरी माँ मेरे प्यो रोज कहती छुप जाऊंगा छुप जाता रोहने में नहीं छड़ांगा मैं चलो किधर गया जल्दी कर तेरा राधा ना बदल दे बा मार गोली ले बेटा अज इत गोली चलनी थैंक यू अज इत लाश डिगनी तेरे कुलों के अकल में राही नू सदना है वेखी ले सीधा सीधा हो जा बेटा प्यो की खैर मांग इंज दे भरा बड़े यानी कि तुसी दूर तक गल सोच ली ओए दूर तक सोची अज मैं तेन गोली मारनी है ठीक है मैं जरूर गोली मारो लेकिन तुम पता ओए की मैं पता चौथी के बच्चे की टाई बन के फिरन डे है तुम्हें पता है मजाक तो अलावा तुम पता की होया की होया फुल की होया मेरे फुलों और तुम्हारी तैयारियां की होया मेरी तैयारियां चलाकियां तुम्हारी होशियारियां सब कुछ बर्बाद हो गया गोली मार देंगा गोली ते की टॉप दा गोला मार देंगा भैन बनी तेरी एक सेकंड नहीं बर्दाश्त होता जो ज्यादा हाथ फट ले भैन नहीं रहेगी मैं तेरा पता है ना कुड़ी का हाथ फट दी तेरा नक् फुलना शुरू हो जाता इतिहास कर हम पे इल्जाम है बेवफाई मेरी बात सुने भैया मेरी बात सुने कितने सारे जमीन खर्च जितनी पिटी बंदूक देखे तो कहां है इस कार च तो मौजूद है मुंह दा हर वेले मेरे अल रहंदा है की तुसी रात हो मैनू आ की समझ ओ तोप कोई होर नहीं ओ तोप है तुम्हारी मां क्या कह रहे हो तुम मेरे बारे में हैं तुम मेरे खिलाफ मेरे बच्चे को भड़का रहे हो अरे कैसे शोहर हो तुम अरे रंग दा चुप बकचोदी कर रहे हो आप क्या कह रहे हो तुम आप कीजिए बात जो जो मेरी मम्मा के बारे में आप कह रहे थे आप बताइए बोलो आप कीजिए बात अरे इसने क्या बोला तुम बोलो आपके बारे में ऐसी ऐसी बातें करते हैं वो मेरे साथ बड़ी शरारत है मैं पूछा कहने मैं कहा मेरी अम्मी सुनाओ कहना सुहागरा नु तेरी मां का कुंड चुकया विच चरस पीन डई सी क्या तुमने ये कहा मेरे बारे में झूठ बोलता कितों चरस पीन डई सी ओ तो मेरे हाथ ने जोड़ा बना के रखया सी क्या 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 अरे कैसे शोर हो तुम तीन बैंड दा अरे तीन बैंड दा दो तो मैं अपने सामने टुट दे वेखे बेटे तुसी ओदो सुते हुंदे हो जदों मैं बीबीसी फड़ना ना आपके बारे में इतनी इतनी बुरी बातें करते हैं सुहागरा शादी औलाद की
फौरन तुहानू दोवां नू बैठ थल्लेओं कढ के मैनू फड़ाता झूठ बोलन दिया मां की तो डोली नहीं आई है वो तो लैके ट्राले ते आए सर ਅੱਬਾ ਜੀ ਜਿੰਨਾ ਤੁਸੀਂ ਅੰਮੀ ਦਾ ਇਤਰਾਮ ਕਰਦੇ ਹੋ ਨਾ ਕਦੀ ਕਦੀ ਮੈਨੂੰ ਲੱਗਦਾ ਹੈ ਅੰਮੀ ਤੁਹਾਡੇ ਮੁਰਸ਼ਦ ਦੀ ਧੀ ਹੈ ਬੇਟੇ ਬੀਵੀ ਪੁਰਾਣੀ ਹੋ ਜਾਵੇ ਤੇ ਪੌਣਾ ਮੁਰਸ਼ਦ ਹੋ ਜਾਂਦੀ ਹੂ ਜਦ ਤੱਕ ਉਹ ਤਵੀਜ਼ ਧਾਗਾ ਨਾ ਦੇਵੇ ਘਰ ਨਹੀਂ ਹੂ ਚੱਲਦਾ ਮੈਂ ਪੁੱਛਦੀ ਹਾਂ ਨਾਸ਼ਤਾ ਕਿਨਾਰ ਹੈ ਆਰਾਮ ਸੇ ਪੁੱਛੀ ਕਿਉਂ ਆਰਾਮ ਸੇ ਪੁੱਛੋ ਆਪ ਜ਼ਿੰਦਗੀ ਹੈ ਹਮਾਰੀ ਅਰੇ ਚੁੱਪ ਗਾਣਾ ਬਾਤ ਮਤ ਕਰੋ ਮੇਰੇ ਸਾਥ ਅੱਛਾ ਕਿੱਥੇ ਗੁਣਿਆ ਕਰਾਂ ਬੱਚਿਆਂ ਦੇ ਸਾਹਮਣੇ ਮੁੱਕਰ ਜਾਂਦੇ ਮੈਂ ਬੱਚੋ ਕੇ ਸਾਹਮਣੇ ਤੁਹਾਡਾ ਦਿਮਾਗ ਤਾਂ ਖਰਾਬ ਨਹੀਂ ਹੋ ਗਿਆ ਮਾਂ ਦਾ ਮੇਰਾ ਠੀਕ ਹੈ ਮਿੱਠੂ ਨੂੰ ਭੇਜਿਆ ਨਾਸ਼ਤੇ ਆਸਣ ਕੀ ਤੁਮਨੇ ਮੇਰੇ ਭਾਜੇ ਕੋ ਮਿੱਠੂ ਨੂੰ ਨਾਸ਼ਤਾ ਲੈਣ ਲਈ ਭੇਜ ਦਿਆ ਅਰੇ ਕੈਸੇ ਸ਼ੋਰ ਹੋ ਤੁਮ ਯਾਰ ਇੰਨੇ ਬੱਚੇ ਜੰਮ ਲੈਣ ਤੈਨੂੰ ਇਹ ਨਹੀਂ ਪਤਾ ਲੱਗਿਆ ਘਰ ਵਿੱਚ ਵਾਲਾ ਜਵਾਨ ਬੈਠਾ ਖੜਾ ਹੋਇਆ ਕਿਸੇ ਨੂੰ ਨਹੀਂ ਭੇਜਾ ਨਾਸ਼ਤਾ ਲੈਣ ਲਈ ਕਿਹਾ ਹੋ ਅਗਰ ਆਪਕਾ ਭਤੀਜਾ ਚਲਾ ਗਿਆ ਤਾਂ ਕੌਣ ਸੀ ਕਿਆਮਤ ਆ ਗਈ ਤੁਮ ਚਲੇ ਜਾ ਤਾਂ ਕੌਣ ਸਾ ਤੂਫਾਨ ਟੁੱਟ ਪੜਨਾਗਾ ਤੁਮ ਪਰ ਚਲੇ ਠੀਕ ਹੈ ਤੂਫਾਨ ਰੋਕ ਲਈਏ ਤੁਹਾਨੂੰ ਪਤਾ ਤੁਹਾਡੇ ਫੁੱਲ ਉਹ ਤੇ ਮੈਂ ਭੁੱਲ ਹੀ ਗਿਆ ਮੇਰੇ ਫੁੱਤ ਕਿਆਰੀਆਂ ਕਿਨੇ ਤਬਾਹ ਕੀਤੀਆਂ ਨੇ ਕੀ ਕਰੋਗੇ ਉਹਦਾ ਓਏ ਉਹਦਾ ਮੈਨੂੰ ਨਾ ਦੱਸ ਮੈਂ ਉਹਨੂੰ ਗੋਲੀ ਮਾਰ ਦੇਵਾਂਗਾ ਇਹ ਨਹੀਂ ਹੋ ਸਕਦਾ ਲੜੀ ਓਏ ਇੱਕ ਵਾਰੀ ਨਾ ਤੇ ਦੱਸ ਜ਼ਾਲਮਾ ਮੰਮੀ ਦੀ ਬੱਕਰੀ ਨੇ ਓਏ ਤੇਰੀ ਮਾਂ ਦੀ ਕੀ ਬੱਕਰੀ ਆ ਮੈਂ ਕੀ ਕੀ ਮੇਰੀ ਬੱਕਰੀ ਨੇ ਬੇਗਮ ਤੁਹਾਡੀ ਬੱਕਰੀ ਨੇ ਮੇਰੀਆਂ ਫੁੱਤ ਕਿਆਰੀਆਂ ਤਬਾਹ ਕਰ ਦਿੱਤੀਆਂ ਨੇ ਮੈਂ ਉਹਨੂੰ ਗੋਲੀ ਮਾਰ ਦੇਣੀ ਕਿਉਂ ਕਿਉਂ ਮਾਰੋਗੇ ਤੁਸੀਂ ਗੋਲੀ ਅਰੇ ਮਮਾ ਸੂਬ ਜਾਨਵਰ ਹੈ ਜਾਨਵਰ ਸੇ ਗੁਸਤਾਖੀ ਹੋ ਜਾਂਦੀ ਹੈ ਚਲੋ ਠੀਕ ਹੈ ਮੈਂ ਬੱਕਰੀ ਬਣ ਕੇ ਤੁਮਸੇ ਮਾਫੀ ਮੰਗਤੀ ਹੂੰ ਯਾਰ ਸਾਈਵਾਲ ਤੋਂ ਵੀ ਬੱਕਰੀਆਂ ਆਉਣ ਲੱਗ ਗਈਆਂ ਮੈਨੂੰ ਕੀ ਪਤਾ ਤੁਸੀਂ ਥੋਕ ਦਾ ਸੌਦਾ ਕੀਤਾ ਸੀ ਮੈਨੂੰ ਤੇ ਟਰੱਕ ਨਹੀਂ ਭੁੱਲਣ ਡਿਆ ਜਿਹਦੇ ਚ ਲੋਡ ਕਰਕੇ ਲਿਆਏ ਸਾ ਪਿਛਲੇ ਪੈਰ ਨਾਲ ਨਾ ਬੰਨੀਏ ਤੇ ਉੱਤੇ ਚੜ੍ਹਨ ਨਹੀਂ ਡਈ ਬੱਕਰੀ ਕਿਵੇਂ ਆਸਾ ਮੈਂ ਤੁਮਸੇ ਮਾਫੀ ਮੰਗਤੀ ਹੂੰ ਦੇਖੇ ਦੇਖੇ ਤੂੰ ਕਹਿੰਦਾ ਤੇਰਾ ਪਿਓ ਥੱਲੇ ਲੱਗਾ ਹੈ ਵੈਰੀ ਗੁੱਡ ਕਿੰਜ ਮਾਫੀਆਂ ਮੰਗ ਰਹੀ ਹੈ ਬੜੀ ਬਾਤ ਕਰ ਦਈਏ ਮਾਫ ਕਰ ਦਿਓ ਓਏ ਅੱਜ ਪਿਓ ਦੀਆਂ ਮਾਫੀਆਂ ਦੇਣੀਆਂ ਵੇਖ ਬੇਗਮ ਜਾਓ ਤੁਹਾਨੂੰ ਮਾਫ ਕੀਤਾ ਵਾਹ ਅੱਬਾ ਜੀ ਸਦਾਮ ਹੀ ਲੱਗੇ ਹੋ ਮੈਂ ਪੁੱਛਦੀ ਹਾਂ ਅਭੀ ਤੱਕ ਮਿੱਠੂ ਕਿਉਂ ਨਹੀਂ ਆਇਆ ਇਹ ਤਾਂ ਤੁਹਾਡੀ ਚੁੱਪ ਦੀ ਆਵਾਜ਼ ਹੈ ਅਰੇ ਸਾਹਿਬ ਮਿੱਠੂ ਦੀ ਆਵਾਜ਼ ਕੀ ਹੈ ਜਾ ਦੇਖੋ ਅਗਰ ਮੇਰੇ ਫਾਜ਼ੇ ਨੂੰ ਕੁਝ ਹੋ ਗਿਆ ਤਾਂ ਮੈਂ ਤੁਹਾਨੂੰ ਗੋਲੀ ਮਾਰ ਦੂੰਗੀ ਓ ਡੈਡੀ ਕੁੱਤਾ ਡੈਡੀ ਕੁੱਤਾ ਓ ਡੈਡੀ ਕੁੱਤਾ ਹਾਏ ਹਾਏ ਡੈਡੀ ਓ ਹੋ ਇਹ ਮਤਲਬ ਹੀ ਹੈ ਕੁੱਤਾ ਖੁੱਲ ਗਿਆ ਕੁੱਤਾ ਖੁੱਲ ਗਿਆ ਮੈਂ ਦੇਣਾ ਚਾਹ ਨਾ ਵੀ ਓਏ ਬੇਗਮ ਕੁੱਤਾ ਮਿੱਠੂ ਨੂੰ ਪੈ ਗਿਆ ਮਿੱਠੂ ਕੁੱਤੇ ਦੇ ਅੱਗੇ ਪੈ ਗਿਆ ਬੜੀ ਲੜਾਈ ਤੇਰੀ ਵੀ ਕਰਦਾ ਤੂੰ ਛੇਤੀ ਸੌਂ ਜਾਂਦੀ ਆ ਮੈਂ
तो जितने जागा उधर मेरी बिस्ती करेगा सारा नाश्ता पुत्र पैसे बाकी पैसे 200 रुपए बचे हुए कुत्ते ने रख लिया कहता मैं सिगरेट पीने बाद चो याश कुत्ता यार बड़ा याश बस तेरे अब्बे दे गया अच्छा ये हो जब मुंडे पहलो पढ़ाना ना यारी ला लेंगे बाद जो मुकेश के गाने सुनते तेन समझ नहीं आती क्यों सुनना यार पठान भी अपने भरा है एवं तुम डरी जाते कोई गल नहीं डरे डरे सही डरे खालू जी बेटे यार तू वाकई बगैरता या मैनू भुलेखा पैंदा यार तू भी दस तू वाकई बगैरत है या कैमरे की सफाई है एडा मुंह मेरा हुंदा मैं कमरे पा के जुआ करवाना कभी भी चंगा काम ना करी जुआ ही पाई जो भी पाएगा अच्छा यो जो मुंडे सब्जी वाले ना फटा पाल दे चाचा जी मैं नहीं अज बताऊ फड़ने मैं कल मर चला सर और सब्जी वाला तेरे ते बड़ा खुश ही की कहना कहना रोज खड़ता हो तो फ्रेश फिर लिया मैं कट के खाना तेरे को सीधे नहीं छोड़ता अच्छा मसला है कटेंगे हाँ और खादू जनाब बड़ा बगैरती वाला पिंडा नहीं फिरता खैर यार होया किसी मुंह ना लगता नहीं फाड़न च रक्षा बचा बेटे मुंह है इधर देख तेरी को सुतिया में हवा कट गया तेनू को ठोड मारता रहता ठेडू मारता रहता मैं कहता तू उंज बड़ा समझदार ही गल ते दस पूछो जी दुनिया से पहले तू आया ऐसा है जो तेरा प्यो मेरे अब्बा जी आए जब एक बगैरत आ जो गया सी ते दूजे नु आन दी की लोड़ सी तुहाडा दर असल एक ना सरदा नहीं सी ਜੇ ਵੀ ਬੰਦੇ ਦੋ ਚਾਹੀਦੇ ਸਮਾਨ ਚੁੱਕਣਾ ਹੁੰਦਾ ਨਾ ਸਮਾਨ ਚ ਖੈਰ ਤਾਂ ਜਾਓ ਮਾਸ਼ਾਅੱਲਾ ਹੋਇਆ ਕਿਸੇ ਰਾਤ ਨੂੰ ਹੌਦੀ ਚ ਰੱਖ ਕੇ ਸੌਂਦੇ ਤੇ ਮਾਸੀ ਨੂੰ ਕਿਹਾ ਕਰਨਾ ਹੌਦੀ ਨਾ ਭਰ ਕੇ ਰੱਖਿਆ ਕਰ ਉਹ ਤੇ ਨਹੀਂ ਭਰਦੀ ਅੱਬੇ ਦਾ ਟੂਵੈਲ ਚੱਲਣ ਡਿਆ ਅੱਛਾ ਉਹ ਤੇਰੇ ਪਿਓ ਦਾ ਟੂਵੈਲ ਸੀ ਚਾਚੇ ਦਾ ਸਮਝ ਕੇ ਘੰਟਾ ਵੱਧ ਬੈਠਾ ਰਿਹਾ ਨਾ ਜਾਇਆ ਕਰੋ ਪਿਓ ਦੇ ਟੂਵੈਲ ਤੇ ਦੀ ਮਾਂ ਦੀ ਬੰਬੀ ਤੇ ਜਾਇਆ ਕਰੋ ਮੈਂ ਕਹਿ ਰਹੀ ਹਾਂ ਕਿ ਨਾਸ਼ਤਾ ਵੀ ਅੱਛਾ ਇਹੋ ਜਿਹੇ ਮੁੰਡੇ ਨੂੰ ਮੱਲੇ ਚ ਕਰਿਆਨੇ ਵਾਲਾ ਰੋਕ ਕੇ ਕਹਿੰਦਾ ਕਾਕਾ 20 ਪਿਛਲੇ ਲੈਣੇ ਤੇ 15 ਹੋਰ ਦੇਣੇ ਹੁਣ ਰੌਲਾ ਨਾ ਪਾਈ ਮੈਂ ਤੁਹਾਨੂੰ ਦੱਸ ਉਹ ਮੈਂ ਤਾਂ ਕਰਿਆਨੇ ਵਾਲਾ ਸਿੱਧਾ ਮੋਕ ਲੈਣਾ ਆਪਣਾ ਪਤਾ ਕਰਾ ਕੜਾਈ ਗੋਸ਼ਟ ਲੈ ਚੱਲ ਕੇ ਕਹਿੰਦਾ 3 ਕਿਲੋ ਕੜਾਈ ਕਹਿੰਦਾ ਕਿਹਦੇ ਖਾਤੇ ਚ ਕਹਿੰਦਾ ਮੇਰੀ ਮਾਂ ਦੇ ਖਾਤੇ ਉਹ ਕਹਿੰਦਾ ਖਾਤਾ ਦੇਣਾ ਹੋਇਆ ਤੇ ਖੂਹ ਖਾਤਾ ਹੀ ਹੋਇਆ ਨਾ ਉਹ ਤਾਂ ਮੈਨੂੰ ਖਾਲਾ ਨੇ 5 ਕਿਲੋ ਲੈਣ ਭੇਜੀ ਸੀ ਮੈਂ ਮਰੀ ਨੀ ਜਾ ਰਹਾ
मरीज़ कैंसल की वजह यार बिठू यार मैं कपड़े ना बदलना जी खैर कोई तरीका दस मैं यतीम होना चाहना यार यतीम होना आसान तरीका किस तरह अपने अब्बे लम्बे बाग उत्ते अपनी अम्मी पा दे चल चल मैं कई बार वेख्या कुछ नहीं होता देखो मेरी अपनी भी रेपुटेशन का मामला
ਇਹ ਪਾਣੀ ਲੈ ਆਓ। ਰਹਿਣ ਦਿਓ ਮਾਨ ਨਾ, ਤੁਹਾਡੀਆਂ ਗੱਲਾਂ 'ਚ ਮੈਨੂੰ ਸ਼ਿਫਾ ਹੋ ਗਈ। टीका लवा फ पेंडू डॉक्टर साडे कोल इक्को ही सिरे च तू फड़ ली, मैं किहदी मां नूं वासिया असीं कोई शहरी डॉक्टर आ जिहने कोल डिस्पोजल सिरिंजा होण ओहने तेरे या ही मुक्की तू टीके ही फड़ लैंदा ओए। ਆਹੋ ਜੀ ਹਰ ਬਾਤ ਗੱਲ ਚ ਪਾਓ, ਸਿੱਧੀ ਗੱਲ ਹੈ, ਨੌਕਰੀਆਂ ਦੇ ਬਾਰੇ ਕੀ ਹੁੰਦੀਆਂ ਨੇ।
ਖਾਲੂ ਜੀ ਨੌਕਰਾਨੀ ਆਈ ਘਰ ਚ ਕੋ ਹੋਰ ਵੀ ਹੈ ਵੇ ਐਕਸਕਿਊਜ਼ ਮੀ ਯੈਸ ਦੱਸਾਂ ਦਾ ਭਾਣ ਹੋਇਆ ਕੈਸਾ ਬੇਵਕੂਫ ਆਦਮੀ ਹੈ ਜ਼ਮਾਨਾ ਕਿਸੇ ਤਰ੍ਹਾਂ ਦਾ ਮੈਂ ਐਡਾ ਕੈਸ਼ ਨਾਲ ਹੀ ਚੁੱਕੀ ਫਿਰਾਂਗਾ ਯਾਰ 10 ਰੁਪਏ ਦਾ ਹੀ ਭਾਣ ਮੰਗ ਲਈ ਮੈਂ ਤੇ ਸਮਝਿਆ ਸੀ ਮੈਂ ਕੱਲਾ ਹੀ ਚਵਲ ਆ ਪਰ ਜੀ ਮੈਂ ਤੇ ਇਸੇ ਬਾਣੇ ਦੋਵੇਂ ਵੇਖ ਲੈਣਾ ਤੂੰ ਆਪਣੇ ਚੀਕੇ ਦੀ ਤਕਲੀਫ ਨਹੀਂ ਹੋਣੀ ਗੱਲ ਡਾਕਟਰ ਮੈਂ ਖਲੋਤਾ ਮੈਨੂੰ ਆਰਾਮ ਆ ਰਿਹਾ ਕੌਣ ਹੋ ਤੁਸੀਂ ਤੁਹਾਡੀ ਬੀਵੀ ਅੰਦਰ ਹੀ ਹੈ ਹਾਂਜੀ ਅੰਦਰ ਹੀ ਇੱਕ ਮਿੰਟ ਬੁਲਾਓ ਜਰਾ ਜੀ ਇਸ ਕਦਰ ਹੈਰਤ ਜ਼ਦਾ ਹੋ ਰਹੀ ਹੈ ਉਹ ਬੀਵੀ ਤੇਰੀ ਅੰਦਰ ਹੀ ਹੈ ਹਾਂਜੀ ਤੂੰ ਬੁਲਾ ਇਹਨੂੰ ਬੁਲਾ ਭਾਈ ਕੀ ਕਹਿ ਰਹੇ ਹੋ ਸਮਝ ਨਹੀਂ ਆਈ ਹਾਂ ਬੀਵੀ ਹਾਂ ਤੁਹਾਡੀ ਅੰਦਰ ਹਾਂ मेरे अल की वेखना मैं दसिया अगला आप घरों पता नहीं केड़े काम निकलिया मैनू भी नहीं दसदा ਬਾਜੀ ਇਹ ਢਿੱਲਾ ਢਿੱਲਾ ਜੋ ਤੁਸੀਂ ਕਹਿ ਰਹੇ ਹੋ ਬੜੀ ਸਖਤ ਗੱਲ ਏ ਚਲੋ ਸਖਤ ਗੱਲ ਹੈ ਤਾਂ ਇਹਨਾਂ ਦੀ ਵਜ੍ਹਾ ਤੋਂ ਕਰੀ ਯਾਰ ਕੱਲ ਨੂੰ ਬੁਲਾਣਾ ਕੋਈ ਬੰਦਾ ਬੈਠਾ ਅੰਦਰ ਕੋ ਬੁਲਾਉਣਾ ਕਿਉਂ ਨਹੀਂ ਉਹਨੂੰ ਸ਼ਾਂਤੀ ਯਾਰ ਸਾਜਦ ਬੈਠਾ ਹੁੰਦਾ ਦੱਸ ਦੇ ਸੱਜੇ ਵਾਲਾ ਮੈਨਾਂ ਜੱਤ ਬੇਵਕੂਫ ਆਦਮੀ ਭੈਣਾ ਕੀ ਕਹਿ ਕੀ ਰਹੇ ਹੋ ਤੁਸੀਂ ਯਾਰ ਸਿੱਧੀ ਗੱਲ ਪਿਆ ਕਰਨਾ ਹਾਂ ਕਿ ਬੀਵੀ ਤੇਰੀ ਅੰਦਰ ਹੈ ਕਿ ਨਹੀਂ ਹਾਂ ਅੰਦਰ ਹੈ ਹਾਂ ਬੁਲਾ ਇਹ ਮੈਂ ਬੀਵੀ ਮੇਰੀ ਅੰਦਰ ਹੈ ਮੈਂ ਨਹੀਂ ਬੁਲਾਉਣਾ ਅੱਛਾ ਜਿਸ ਤਰ੍ਹਾਂ ਦੋਵੇਂ ਤਰਲੇ ਪਾਉਣ ਡਿਆ ਮੂਡ ਦੋਵਾਂ ਦਾ ਇੱਕੋ ਜਿਹਾ ਹੈਗਾ ਉਹਦਾ ਮਿਲਣਾ ਚਾਹੁੰਦਾ ਉਹ ਬੁਲਾਉਣਾ ਚਾਹੁੰਦਾ ਤੁਹਾਡੀ ਵਜ੍ਹਾ ਤੋਂ ਝੱਕ ਗਿਆ ਕੱਲਿਆਂ ਗੱਲ ਸਾਨੂੰ ਖੈਰ ਮੈਂ ਕਿਹੜਾ ਕਦੇ ਦੱਸਿਆ ਆਏ ਕਿਧਰੋਂ ਤੁਸੀਂ ਮੰਜੀ ਪੀੜੀ ਠਗਾਲਾ ਉਹ ਮੈਂ ਠੋਕ ਆਇਆ ਅੰਦਰ ਜਿੰਨੀਆਂ ਮੰਜੀਆਂ ਪੀੜੀਆਂ ਸਭ ਠੋਕ ਆਇਆ ਓਏ ਬੇਗੈਰਤਾ ਉਹ ਤੇਰੀ ਖਾਲਣ ਨੂੰ ਬੁਲਾ ਰਿਹਾ ਔਰ ਤੈਨੂੰ ਗੈਰਤ ਨਹੀਂ ਆ ਰਹੀ ਸਾਜੀ ਇਹਨੇ ਕੀ ਗੈਰਤ ਖਾਣੀ ਹੈ ਇਹਨੇ ਤਾਂ ਸਾਰੀ ਬਗੈਰ ਦਿਖਲਾਰੀ ਹੋਈ ਹੈ ਮੈਂ ਤਾਂ ਬਗੈਰ ਦਿਖਲਾਰੀ ਤੂੰ ਇੱਥੇ ਜੰਤਰੀਆਂ ਮੰਡਣ ਆਈ ਉਹਨੂੰ ਕਹਿਣ ਡਿਆ ਤੂੰ ਗੈਰਤ ਨਹੀਂ ਖਾਣ ਡਿਆ ਅਗਲਾ ਆਪ ਟੀਕਾ ਫੜ ਲੈਂਦਾ ਅੰਦਰੇ ਗੱਲ ਜਾਣਦੇ ਤੂੰ ਹੀ ਸਰੀਆਂ ਵਾਲਾ ਚਲੋ ਮਾਸ਼ਾਅੱਲਾ ਮੈਂ ਕਿਹਾ ਬੜਾ ਸੋਹਣਾ ਡਿਜ਼ਾਈਨ ਪਾਇਆ ਹੈ ਇਹ ਨਿਸ਼ਾਨੇ ਠੀਕ ਕਰਨ ਵਾਲਾ ਡਿਜ਼ਾਈਨ ਹੈ ਇਹ ਪਠਾਨੋਂ ਦਾ ਫੱਟਾ ਹੈ ਵੈਰੀ ਗੁੱਡ ਮੈਂ ਵੀ ਦੋ ਪਠਾਨੇ ਪਾਉਂਦਾ ਬੜੀ ਸੋਹਣੀ ਬੱਚੀ ਏ ਯਾਰ ਖਾਲੀ ਕੋ ਹਯਾ ਕਰ ਜਾ ਅੰਨਾ ਹੋ ਗਿਆ ਤੂੰ ਉਹਨੂੰ ਸੋਹਣੀ ਬੱਚੀ ਕਹਿੰਦੇ ਆ ਸੋਹਣੀ ਆ ਜਾ ਤੇਰਾ ਡਾਕਟਰ ਇਹਨੂੰ ਆਪਣੀਆਂ ਬੱਚੀਆਂ ਲਿਆ ਕੇ ਦਿਖਾ ਅੱਲਾ ਜਾਣਦਾ ਮੈਨੂੰ ਗੁੱਸਾ ਚੜ ਗਿਆ ਮੈਂ ਤਜ਼ਾਬ ਪੀ ਕੇ ਟੀਕਾ ਲਾਉਣਾ ਤੇ ਇਹ ਬਾਤ ਦੀ ਗੱਲ ਆ ਬੱਚੀਆਂ ਤੇ ਮਾਰ ਕੇ ਲਿਆ ਸਾਡੀਆਂ ਬੱਚੀਆਂ ਅੱਲਾ ਦਾ ਸ਼ੁਕਰ ਹੈ ਸਾਡੀਆਂ ਬੱਚੀਆਂ ਇਹਨਾਂ ਦੀ ਇੱਕ ਨਹੀਂ ਬਚੀ ਸਾਰੀਆਂ ਵਿਆਹੀਆਂ ਘਰ ਬੈਠੀਆਂ ਸਹੀ ਕਹਿੰਦਾ ਇੱਕ ਨਹੀਂ ਬਚੀ ਜਿਹੜੀ ਇੱਕ ਬਚੀ ਸੀ ਉਹਦਾ ਮੈਂ ਅਸ਼ਰ ਕਰ ਦਿੱਤਾ ਮੈਂ ਇੰਜ ਕਰਕੇ ਫਿਰਦੀ ਐ ਓਏ ਆਪਣੀ ਬੀਵੀ ਦੀ ਗੱਲ ਕਰ ਰਹੇ ਹੋ ਤੂੰ ਬੁਲਾ ਲੈ ਓ ਭਾਈ ਤੂੰ ਘਰੋਂ ਕਿਸ ਕੰਮ ਆਇਆ ਓਏ ਐਸੇ ਕੰਮ ਆਇਆ ਐਸੀ ਕੰਮ ਹੀ ਐ ਸਾਜੀ ਮੈਂ ਚੀਮੂ ਤੇ ਨੌਕਰੀ ਲੈ ਬਣਾਈ ਆ ਤੇ ਨੌਕਰੀ ਤੂੰ ਇਹਨੇ ਨਹੀਂ ਦਿੱਤੀ ਨੌਕਰੀ ਦਿੱਤੀ ਜੀ ਇੱਕ ਨੌਕਰੀ ਪਈ ਸੀ ਮੈਂ ਦਿੱਤੀ ਓਏ ਨੌਕਰੀ ਤੂੰ ਦੇਤੀ ਤਨਖਾਹ ਤੇਰਾ ਪਿਓ ਦੇਗਾ ਤਨਖਾਹ ਮੈਂ ਦੇਵਾਂਗਾ ਖਾਲਾ ਕੋਲੋਂ ਲੈ ਕੇ ਅੱਛਾ ਤਨਖਾਹ ਖਾਲਾ ਕੋਲੋਂ ਲੈ ਕੇ ਦੇਂਗਾ ਸਾਡੇ ਹੀ ਪੱਲਿਓਂ ਗਈ ਨਾ ਡਾਕਟਰ ਭਾਈ ਨਹੀਂ ਦੱਸੇਗਾ ਕਿਹੜੇ ਕੰਮ ਆਇਆ ਦੇ ਕੁੜੀਏ ਨੌਕਰੀ ਤੈਨੂੰ ਮੈਂ ਦੇਵਾਂਗਾ ਸਮਝ ਕੇ ਤੈਨੂੰ ਨੌਕਰੀ ਮਿਲ ਗਈ ਲੇਕਿਨ ਤਨਖਾਹ ਤੈਨੂੰ ਇਸ ਘਰ ਦੀ ਮਾਲਕਨ ਕੋ ਲੈਣੀ ਪੈਣੀ ਮਾਲਕਨ ਕੋਲੋਂ ਹਾਂਜੀ ਤੁਸੀਂ ਰਨਮਰੀ ਤੋਂ ਫੁੱਲ ਅਗਲਾ ਟੋਇਆ ਕੱਢ ਕੇ ਥੱਲੇ ਵੜ ਜਾਂਦਾ ਹਾਂ ਟੋਏ ਦੇ ਵਿੱਚ ਟੋਇਆ ਕੱਢ ਕੇ ਮੈਂ ਬੈ ਜਾਂਦਾ ਵਾ ਤੂੰ ਜਾ ਕੇ ਅੰਦਰ ਆਪਣੀ ਨਾ ਮਾਲਕਨ ਨੂੰ ਮਿਲ ਚੱਲ ਪਰ ਸਾਜ ਜੀ ਮੈਂ ਤੇ ਨਵੀਂ ਆਈ ਆ ਮੈਨੂੰ ਕੀ ਪਤਾ ਮਾਲਕਨ ਕੌਣ ਹੈ ਤੇ ਕਿੱਥੇ ਤੁਹਾਨੂੰ ਨਹੀਂ ਕਰਦਾ ਜੇ ਪਤਾ ਮੈਂ ਤੁਹਾਨੂੰ ਸਾਰਾ ਨਕਸ਼ਾ ਸਮਝਾਉਂਦਾ ਨੇ ਇੱਕ ਮਿੰਟ ਲੱਗਣਾ ਇੱਧਰ ਆਓ ਇਹ ਬਾਹਰਲਾ ਦਰਵਾਜ਼ਾ ਜਿੱਧਰੋਂ ਤੁਸੀਂ ਆਏ ਹੋ ਨਾ ਹਾਂ ਜੀ ਨਕਸ਼ੇ ਤੇ ਬੈਠੇ ਸੀ ਨਾ ਹਾਂ ਜੀ ਹੌਲੀ ਹੌਲੀ ਅਸੀਂ ਅੰਦਰਲੇ ਪਾਸੇ ਜਾਣ ਡਏ ਇੱਧਰ ਆਓ ਇਹ ਬਾਤ ਤੋਂ ਖਾਣਾ ਤੇ ਇਹ ਟੀਵੀ ਇੱਧਰ ਪਿਆ ਨਾਲ ਹੀ ਫ੍ਰਿਜ ਪਈ ਨਾਲ ਡੈਕ ਪਿਆ ਇਹ ਸੋਫਾ ਹੈ ਇਹ ਕਲੀਨ ਹੈ ਓਏ ਨਕਸ਼ਾ ਸਮਝਾਉਣ ਵਾਲੀ ਇਹ ਛੋਟੀ ਹੈ ਇਹ ਕੋ ਤਰੀਕਾ ਕੋਈ ਇਹਨੂੰ ਦੱਸਾਂ ਦਾ ਜਿਹੜਾ ਦਿਲ ਕਰਦਾ ਬਾਹਰ ਫੜ ਕੇ ਬਾਹਰਲਾ ਦਰਵਾਜ਼ਾ ਅੰਦਰਲਾ ਦਰਵਾਜ਼ਾ ਉਹ ਜਿਹੜਾ ਉਹ ਸੋਫਾ ਹੀ ਆ ਬਰਫ ਵਾਲਾ ਫੱਟਾ ਨਹੀਂ ਸੋਫਾ ਹੀ ਆ ਨਹੀਂ ਨਹੀਂ ਉਹ ਹੀ ਦੱਸਿਆ ਤੇ ਆਰਾਮ ਨਾਲ ਸਮਝਾਈਦਾ ਉਹ ਬਾਹਰ ਵਾਲਾ ਦਰਵਾਜ਼ਾ ਹੈ ਇਹ ਅੰਦਰ ਵਾਲਾ ਦਰਵਾਜ਼ਾ ਹੈ ਔਰ ਇਹ ਟਾਈਟੈਨਿਕ ਹੈ ਬੇਗਰ ਤੋ ਕੁਛ ਤੇ ਖੈਰ ਖਾਓ ਕੁਛ ਤੇ ਹਯਾ ਕਰ ਲੋ ਬੇਗਰ ਤੋ ਪਾਕਿਸਤਾਨੀਓ ਇਹ ਮੁਲਕ ਇਸ ਲਈ ਬਣਾਇਆ ਗਿਆ ਸੀ ਕਿ ਪਾਕ ਵਤਨ ਦੇ ਵਿੱਚ ਰਹਿ ਕੇ ਕੁੜੀਆਂ ਦੀਆਂ ਬਾਹਾਂ ਫੜ ਲਓ ਕੁੜੀਆਂ ਨੂੰ ਕਹੋ ਉਹ ਬਾਹਰਲਾ ਦਰਵਾਜ਼ਾ ਹੈ ਉਹ ਅੰਦਰਲਾ ਦਰਵਾਜ਼ਾ ਹੈ ਪਾਕਿਸਤਾਨੀਓ ਤੇ ਇਸ ਤਰ੍ਹਾਂ ਕਰੋ ਕਿ ਆਪਣਾ ਕੰਮ ਵੀ ਵਹਾ ਜਾਵੋ ਕਿਸੇ ਨੂੰ ਪਤਾ ਵੀ ਨਾ ਚੱਲੇ ਇਹ ਤੇ ਹੈ ਗਈ ਬੇਗੈਰਤ ਨੇ ਹਾਂਜੀ ਅਸੀਂ ਬੇਗੈਰਤ ਆ ਤੁਸੀਂ ਹਾਜੀ ਸਦੀਕ ਤੋਂ ਟੁਰ ਜਾਓ ਓਏ ਮੁੰਡਿਆ
ਗੱਲ ਕਰਨ ਦੇ ਨਹੀਂ ਕਿ ਨਹੀਂ ਗੱਲ ਕਰ ਤੂੰ ਮੈਂ ਆਪਣਾ ਮੂਡ ਬਣਾਉਣੇ ਨਾਲ ਮੂਡ ਬਣਾਉਣਾ ਤੋਂ ਵਿੱਚ ਕਵਾ ਮੈਂ ਕਵਾ ਬਣਾ ਲਾ ਮੂਡ ਕੇ ਰਕਸ਼ਾ ਲੈਣਾ ਹੀ ਕੱਲੂ ਵੈਸੇ ਜਿੱਡੀ ਕਰੀ ਸੇਹ ਤਾਂ ਤੂੰ ਨਾ ਜੰਮਦਾ ਤੇਰੇ ਦੋ ਭਰਾ ਹੋਰ ਹੋਣੇ ਸੀ ਔਰ ਜਿੱਡੀ ਤੇਰੀ ਸੇਹ ਹੈ ਨਾ ਤੇਰੇ ਨਾਲੋਂ ਚੰਗਾ ਸੀ ਤੇਰੀ ਮਾਂ ਕੋ ਬਹਾਨਾ ਕਰਕੇ ਬੈਠੀ ਰਹਿੰਦੀ ਇਹ ਤਾਂ ਤੁਸੀਂ ਗੁੱਸਾ ਕਰ ਗਏ ਤੂੰ ਗੁੱਸਾ ਨਾ ਕਰਾਂ ਤੇ ਹਰ ਤੇ ਸ਼ੇਵ ਕਰਾਂ ਮੈਂ ਚੱਲ ਚੱਲ ਲੈ ਜਾ ਕੁੜੀ ਚਲਾ ਸਾਹਿਬ ਜੀ ਮੇਰਾ ਕਮਰਾ ਕਿੱਥੇ ਤੁਸੀਂ ਮੇਰੇ ਵਾਲੇ ਚ ਹੋ ਜਾਣਾ ਨਾ ਅੱਛਾ ਤੁਸੀਂ ਮੇਰੇ ਵਾਲੇ ਕਮਰੇ ਸੌਂ ਜਿਓ ਤੇ ਫਿਰ ਤੁਸੀਂ ਕਿੱਥੇ ਜਾਓਗੇ ਇਹ ਮੇਰੇ ਵਾਲੇ ਚ ਸੌਂਦਾ ਤੇ ਫਿਰ ਖਾਲਾ ਆਹਾ ਨਹੀਂ ਉਹ ਮਾਂ ਗੱਲ ਕੀਤੀ ਤੇਰੀ ਗੱਲ ਤੇ ਵੀ ਵਜ਼ਨ ਆ ਭਾਈ ਮੈਂ ਕਹਿੰਦਾ ਗੱਲ ਤੇ ਗੱਲ ਤੂੰ ਨਹੀਂ ਆਪੂ ਆ ਸੁਣ ਵੀ ਲਿਆ ਕਰ ਮਰੇ ਬੰਦੂ ਕਾਦੇ ਲਈ ਡੰਡ ਡੰਡ ਹੈ ਤੁਸੀਂ ਆਪਣੇ ਘਰ ਤੇ ਕੰਟਰੋਲ ਕਰੋ ਕਰਨੇ ਚੱਲ ਲੈ ਜੀ ਸਰ ਜੀ ਮੇਰਾ ਕਮਰਾ ਤੇ ਵਿਖਾਓ ਤੁਸੀਂ ਮੇਰੇ ਵਾਲੇ ਕਮਰੇ ਸੌਂ ਜਾਣਾ ਮੈਂ ਆਪਣੇ ਵਾਲੇ ਸੌਂ ਜਾ ਕਰਾਂਗਾ ਜਦੋਂ ਦਿਲ ਕਰੇਗਾ ਸਰ ਜੀ ਇਹ ਕਿੱਥੇ ਕਮਰਾ ਦੇਖੋ ਸੱਜੇ ਹੱਥ ਹੋ ਜਾ ਨਾਲ ਹੀ ਖੱਬੇ ਹੱਥ ਹੋ ਜਾ ਦੋਵੇਂ ਹੱਥ ਮੁੱਕ ਜਾਂਦੇ ਹੱਥੋ ਹੱਥੀ ਹੋ ਜਾਂਦਾ ਸਰ ਜੀ ਵਿਖਾ ਦਿਓ ਇਹ ਤਰ੍ਹਾਂ ਦੀ ਇਹ ਨਾਲ ਹੀ ਸੱਚ ਕੋਫਰ ਦਾ ਕੀ ਦੁੱਬ ਕੇ ਮਰ ਜਾਓ ਕਿੱਡੇ ਤੁਹਾਡੇ ਪਿੰਡੇ ਨੇ ਤੇ ਲੈ ਮੈਂ ਚੱਲਾਂ ਸਾਨੂੰ ਕੀ ਫਰਕ ਪੈਂਦਾ ਹੈ ਬੁਲਾਈ ਆ ਨਾ ਕਰ ਤੂੰ ਕਿਹੋ ਜਿਹੀ ਗੱਲ ਕਰ ਰਿਹਾ ਜੀ ਗੱਲ ਤੋਂ ਬੰਦੇ ਮਰ ਜਾਂਦੇ ਹੁੰਦੇ ਨੇ ਨਾ ਕਰ ਯਾਰ ਇਹ ਮੇਰੇ ਬਾਨੇ ਮੈਂ ਮਤਲਬ ਮਾਨਾ ਤਾਂ ਤੁਸੀਂ ਮੈਂ ਲੜ ਪਏ ਤੇ ਛੱਡ ਛੁਡਾਲਣਾ ਵੀ ਕੋਈ ਨਹੀਂ ਯਾਰ ਤੂੰ ਲੱਗਦਾ ਕੀ ਹੋਦਾ ਕਿਸੇ ਨਾਤੇ ਨਾਲ ਕਿਸੇ ਰਿਸ਼ਤੇ ਨਾਲ ਮੈਂ ਉਹਨੂੰ ਬੁਲਾਵਾਂ ਵੀ ਉਹਨੂੰ ਜਾ ਕੇ ਅੰਦਰ ਕਹੋ ਹਾਂ ਉਹ ਆਇਆ ਉਹ ਤੋਂ ਕੀ ਮਤਲਬ ਵੀ ईमानदार हो किरदार अच्छा हो गुफ्तार अच्छा हो पैसों की हिफाजत कर सके शादी करना चाहती बिल्कुल ठीक है मैं करांगा शादी मैं बनांगा करोड़पति ਮੈਨੂੰ ਲੱਗ ਗਿਆ ਪਤਾ ਮੈਂ ਤੇ ਉਸ ਕੁੜੀ ਦਾ ਤਰਲਾ ਇਹੋ ਜਿਹਾ ਪਾਣਾ ਫਸੇ ਹੀ ਫਸੇ ਇਨਸ਼ਾਅੱਲਾ ਗਈ ਕਿਧਰੇ ਨੌਕਰਾਂ ਨੇ ਹੋ ਜੀ ਮੈਂ ਇਹੋ ਜਿਹਾ ਫੁੱਲਾਂ ਦਾ ਗੁਲਦਸਤਾ ਦੇਣਾ ਬੱਚੀ ਨੂੰ ਇਹ ਬੱਚੀ ਮੈਨੂੰ ਨਸਾ ਹੀ ਨਸਾ ਘਰ ਮਾਰੀ ਸੁੱਤੇ ਪੈਰ ਫੜ ਲੈਣੇ ਨੇ ਕਿ ਬੀਬੀ ਭੈਣਾ ਮੇਰੇ ਨਾਲ ਵਿਆਹ ਕਰਾ ਲੈ ਡਰਾਈਵਰ ਆ ਜਿੰਨੇ ਆਸ਼ਿਕ ਗੁਜ਼ਰੇ ਨੇ ਇਸ ਤੋਂ ਪਹਿਲੇ ਸਾਰੇ ਦੀ ਕਿਤਾਬਾਂ ਮੈਂ ਲਿਆ ਕੇ ਤੇ ਮੈਂ ਇਸਕ੍ਰੀਟ ਕਰਨਾ ਚਾਹੁੰਦਾ ਮੈਂ ਪੜ੍ਹ ਕੇ ਅਨੀਆ ਬਾਦ ਵੀ ਲਿਆ ਆਖਿਆ ਜੋਗਿਆ ਬਕਵਾਸ ਕਰ ਹੀਰ ਆਖਿਆ ਜੋਗਿਆ ਜਿਹੜਾ ਸੱਪ ਕੱਢਣੇ ਕੱਢ ਲੈ ਆਪਣਾ ਉਹ ਡਰਾਈਵਰ ਹਾਂਜੀ ਇਹ ਹੀਰ ਰਾਂਝੇ ਦੀ ਕੀ ਲੱਗਦੀ ਸੀ ਹੀਰ ਰਾਂਝੇ ਦੀ ਮਾਂ ਸੀ ਤੇ ਇਹ ਜਿਹੜਾ ਕੈਦੋ ਸੀ ਇਹ ਰਾਂਝੇ ਨਾਲ ਇੰਨਾ ਪਿਆਰ ਕਿਉਂ ਕਰਦਾ ਸੀ ਆਪ ਤੋਂ ਪੜ ਲਓ ਉਹਨਾਂ ਨੇ ਕੇ ਸਵਾਲੀਆ ਨਿਸ਼ਾਨ ਦਿੱਤਾ ਹੈ ਆਪੇ ਗੁਜੋ ਚਲੋ ਅੰਦਾਜ਼ਾ ਲਾ ਲਓ ਕੀ ਹੈ ਹੀਰ ਅਖੀਆ ਸਾਜੀ ਸਾਜੀ ਹਾਂਜੀ ਸਾਜੀ ਹਾਂਜੀ ਉਹ ਤੂੰ ਸਾਹਿਬ ਆ ਹੋਰ ਕੀ ਉਹ ਤੈਨੂੰ ਆ ਪੈਂਟ ਪੋਸਟ ਪਾਈ ਆ ਗੱਡੀ ਚਲਾਉਣ ਵਾਸਤੇ ਡਰਾਈਵਰਾ ਬਾਬਾ ਜਿਹੜਾ ਗੱਡੀ ਚਲਾਉਂਦਾ ਹੈ ਉਹੀ ਸਾਹਿਬ ਹੁੰਦਾ ਹੈ ਤੇ ਜਿਹੜਾ ਪਿੱਛੇ ਪੈਂਦਾ ਉਹ ਕੁੱਤਾ ਹੁੰਦਾ ਉਹ ਕੱਲ ਤੋਂ ਗੱਡੀ ਤੇਰੀ ਆ ਓਏ ਗੱਡੀ ਮੇਰੀ ਤੂੰ ਚਲਾਣੀ ਆ ਤੂੰ ਪਿੱਛੇ ਪੈਣਾ ਬਈ ਮੈਂ ਪਿੱਛੇ ਪੈਣਾ ਕਿਤੇ ਤੇਰੇ ਪਿੱਛੇ ਕਿਉਂ ਪੈਣਾ ਹੈ ਅੱਗੇ ਕੀ ਸੁਣੋ ਹਾਂ ਉਹ ਲਰਸਰੀ ਆਇਆ ਬੰਦਾ ਨਵੇਂ ਬੂਟੇ ਲਾ ਕੇ ਵੱਡੇ ਸਾਹਿਬ ਨੂੰ ਕੋ ਆ ਕੇ ਪਸੰਦ ਕਰੇ ਬਾਕੀ ਵਾਪਸ ਕਰੀਏ ਸਾਰੇ ਬੂਟੇ ਪੁੱੜਦੇ ਉੱਥੇ ਤਰਖਤ ਲਵਾ ਤੇ ਬੇਲਾ ਬਣਵਾ ਮੱਝਾਂ ਵਿੱਚ ਛੱਡ ਮੇਰੇ ਕੰਨ ਪਰਵਾ ਮੈਨੂੰ ਵੰਜਰੀ ਲਿਆ ਕੇ ਦੇ ਕੀ ਹੋਇਆ ਤੈਨੂੰ ਬਸ ਮੈਂ ਤੈਨੂੰ ਦੱਸਦਿਆਂ ਕੀ ਕਰ ਲੱਕਾ ਕੀ ਹੋ ਗਿਆ ਆਪਣਾ ਬੁੱਢੀ ਗੱਲ ਦੱਸ ਤੂੰ ਕਾਫੀ ਪੁਰਾਣਾ ਬੰਦਾ ਮੈਂ ਤੇ ਤੇਰੀ ਫਰਾਉਨ ਨਾਲ ਫੋਟੋ ਵੀ ਵੇਖੀ ਹੈ ਇਹ ਜਿਹੜਾ ਮਹੀਵਾਲ ਸੀ ਇਹ ਕੌਣ ਸੀ ਤੂੰ ਨਹੀਂ ਜਾਣਦਾ ਮਹੀਵਾਲ ਨੂੰ ਨੋ ਉਹ ਯਾਰ ਆ ਮਹੀਵਾਲ ਆ ਸਾਈਵਾਲ ਨਹੀਂ ਹਾਂ
ਇਹਦੇ ਨਾਲ ਹੰਜਰਵਾਲ ਉਸ ਰੱਖ ਕੇ ਟਪੋ ਤੇ ਤੁਹਾਡਾ ਇਹਨੇ ਕੰਜਰਵਾਲ ਜਿਹੜਾ ਲਾਗਾ ਛੱਡਾ ਇਹ ਕੋਵੇਂ ਵੀ ਵਾਰ ਵਾਰ ਯਾਦ ਕਰ ਅਸੀਂ ਕਦੋਂ ਯਾਦ ਕਰਨੇ ਨਾਨਕੇ ਨਾ ਉੱਥੋਂ ਆਂਡੇ ਇਹ ਮਹੀਵਾਲ ਹੀ ਇਹ ਇਹ ਇਲਾਕੇ ਦਾ ਨਾ ਨਾ ਗਜਰਾਤ ਹਾਂ ਗਜਰਾਤ ਸੁਣਿਆ ਗਜਰਾਤ ਹਾਂ ਆ ਗੁਜਰਾਤ ਉਹ ਗੁਜਰਾਤ ਉਹੀ ਗਜਰਾਤ ਕਹੀ ਇੱਥੇ ਚਰਾ ਤੇ ਉਹਦੀ ਇੱਕ ਸੋਹਣੀ ਸੋਹਣੀ ਜਾਨ ਨਾ ਸੋਹਣੀ ਲੋ ਲੋ ਐਚੜੀ ਮਹੀਵਾਲ ਨਾਲ ਲਵ ਕਰਦੀ ਸੀ ਹਾਂਜੀ ਇਹ ਸੀ ਘਮਿਆਰਾਂ ਦੀ ਬੱਚੀ ਇਹ ਪਿਓ ਦੀ ਦੁਕਾਨ ਸੀ ਭਾਂਡਿਆਂ ਦੀ ਯਾਨੀ ਕਰੋਕਰੀ ਦਾ ਬਿਜ਼ਨਸ ਉਹ ਕਰੋਕਰੀ ਕਾਹਦੀ ਭਾਂਡੇ ਬਣਾਉਂਦਾ ਸੀ ਆ ਪਿਆਲੀਆਂ ਘੜੇ ਝਜਰਾਂ ਬਖੌਰੇ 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 ਨਹੀਂ ਵੇਖਿਆ ਕਦੀ ਨਾ ਸਵੇਰੇ ਆਪਣੇ ਪਿਓ ਨੂੰ ਵੇਖੀ ਜਸਟ ਲਾਈਕ ਮਾਈ ਫਾਦਰ ਇਸ ਬਖੌਰਾ ਬਿਲਕੁਲ ਬਖੌਰੇ ਵਰਗਾ ਮੂੰਹ ਹੋ ਗਿਆ ਇਹ ਇੱਥੇ ਭਾਂਡੇ ਬਣਾਉਂਦਾ ਸੀ ਤੇ ਸੋਹਣੀ ਜਾਂਦੀ ਸੀ ਚਨਾਹ ਤੇ ਉੱਥੋਂ ਮਿੱਟੀ ਲੈਣ ਚੀਕੜੀ ਤਾਂ ਕਿ ਵੀ ਭਾਂਡੇ ਬਣਾਈਏ ਉਹ ਦਰਿਆਓ ਪਾਰ ਕਿਤੇ ਰਹਿੰਦੇ ਸੀ ਮਹੀਵਾਲ ਇੱਥੇ ਕਿਤੇ ਹੋ ਗਿਆ ਇਸ਼ਕ ਸ਼ੁਕੀ ਉਹਨਾਂ ਦੀ ਉੱਥੇ ਪਾ ਕੇ ਵੇਚੇ ਹਾਂ ਇਹਨੇ ਕੀ ਕਰਨਾ ਵੀ ਘੜਾ ਲੈਣਾ ਤੇ ਦਰਿਆ 'ਚ ਪਾਉਣਾ ਮੂਧਾ ਉੱਥੇ ਲਾਉਣਾ ਢਿੱਡ ਤੇ ਡੱਡੂ ਤਰਕ ਤੇ ਪਰਾਂ ਟੁੱਟ ਜਾਣਾ ਮਹੀਵਾਲ ਕੋਲ ਰੋਜ਼ ਜਾਣਾ ਰੋਜ਼ ਜਾਣਾ ਇੱਕ ਦਿਨ ਦਰਿਆ ਨੂੰ ਗੁੱਸਾ ਚੜਿਆ ਉਹਨੇ ਆਖਿਆ ਵੀ ਆਹ ਮੇਰੇ ਤੋਂ ਕਿਹੜੀ ਬਗੈਰਤੀ ਦੀ ਟ੍ਰੈਫਿਕ ਚੱਲਣ ਡਈ ਆ ਉਹਨੇ ਵਿੱਚ ਖੇਡ ਲਿਆ ਸਾਰੇ ਘੜੇ ਡੁੱਬ ਕੇ ਮਰ ਗਈ ਬੇਵਕੂਫ ਸੀ ਉਹਨੂੰ ਘੜੇ ਤੇ ਜਾਣਾ ਨਹੀਂ ਚਾਹੀਦਾ ਉਹਨੂੰ ਚਾਹੀਦਾ ਵੀ ਸ਼ਲਵਾਰ ਤੇ ਇੱਥੇ ਰੱਸੀਆਂ ਬੰਨ ਕੇ ਵਿੱਚ ਫੂਕ ਭਰ ਕੇ ਛਾਲ ਮਾਰ ਦੇ ਇਹ ਪੱਕੀ ਗੱਲ ਆ ਵੀ ਉਹ ਸ਼ਲਵਾਰ ਪਾਉਂਦੀ ਉਹ ਬੇਵਕੂਫਾ ਗੁਜਰਾਤ ਦਾ ਇਲਾਕਾ ਹੈ 300 ਸਾਲ ਪਹਿਲੇ ਦੀ ਗੱਲ ਆ ਉਹਦੇ ਕੋਲ ਸ਼ਲਵਾਰਾਂ ਪਾਉਂਦਾ ਸੀ ਆ ਪਾਉਂਦੇ ਹਨ ਲੱਕ ਦੀ ਹਰ ਧੋਤੀ ਜਿਹਨੂੰ ਕਹਿੰਦੇ ਆ ਇੱਥੇ ਕਿਤੇ ਵਾਖ ਲਾਉਂਦੀ ਆ ਇੱਥੇ ਤੇ ਜਿਹੜੀ ਹੋਵੇ ਉਹ ਵੀ ਨਿਕਲ ਜਾਂਦੀ ਬੜਾ ਦਫਾ ਜਾ ਨਿਕਲ ਗਈ ਇਹਨੂੰ ਆਵਾਜ਼ ਆਈ ਆ ਤੁਸੀਂ ਸਿਆਣੇ ਬੰਦੇ ਹੋ ਤੁਸੀਂ ਆਣ ਲੈਂਦੇ ਹੋ ਉਹ ਸ਼ੀਸ਼ਾ ਟੁੱਟਦਾ ਆਵਾਜ਼ ਤੈਨੂੰ ਆਉਂਦੀ ਉਹ ਸ਼ੀਸ਼ਾ ਉਸ ਤੋਂ ਵੀ ਨਾ ਬੇਵਕੂਫਾ ਇਧਰ ਆ ਬਾਬਾ ਹਾਂ ਇਹ ਪੁੰਨੂ ਕੌਣ ਸੀ ਉਹ ਆ ਪੁੰਨੂ ਆ ਦਿੱਤੇ ਸੁਨੈਣ ਦਾ ਮੁੰਡਾ ਵੱਡਾ ਇਹਦਾ ਅਸਲ ਨਾਂ ਹੀ ਬਸ਼ੀਰ ਅੱਛਾ ਇਹ ਆ ਸਮਨਾਬਾਦ ਕਾਲਜ ਨਹੀਂ ਕੁੜੀਆਂ ਦਾ ਇੱਥੇ ਬਾਹਰ ਰੇੜੀ ਲਾਉਂਦਾ ਸੀ ਸ਼ਰਤ ਸੱਤੂ ਤੇ ਉਹ ਪੁਣ ਪੁਣ ਕੇ ਦਿੰਦਾ ਸੀ ਤੇ ਲੋਕੀ ਕਹਿੰਦੇ ਪਾਈ ਆ 2 ਗਲਾਸ ਪੁੰਨੂ ਕਿਸਰਾ ਦਾ ਨਾਂ ਪੁੰਨੂ ਪੈ ਗਿਆ ਅੱਛਾ ਇਹ ਤੇ ਸ਼ਰਮਤ ਵੇਚਦੇ ਹੋਰ ਇਹਨੂੰ ਕੀ ਆ ਆਪਣਾ ਬੁੱਢੂ ਇਹ ਗੱਲ ਦੱਸ ਯਾਰ ਇਹ ਸਾਰੇ ਆਸ਼ਕਾਂ ਦੀਆਂ ਕਹਾਣੀਆਂ ਦੇ ਐਂਡ ਹੈ ਨੇ ਇਹ ਮਿਰਜ਼ੇ ਜੱਟ ਦੇ ਐਂਡ ਤੇ ਸਵੇ ਖਾਲੀ ਕੁਛ ਦੇ ਇਹ ਰਾਜਰ ਦਾ ਆਪਣਾ ਜੇਣ ਉਹਨ ਕਿਹਾ ਵੀ ਜਿਹੜਾ ਬੰਦਾ ਕਹਾਣੀ ਪੜ੍ਹੇ ਮੇਰੀ ਜੇ ਉਹ ਜੋ ਦੇ ਜੇਣ ਆਵੇ ਉਹ ਫੋਟੋਆਂ ਬਣਾ ਲੈ ਆਪਣੀ ਬਣਾਉਂਗਾ ਇਹ ਬਣਾ ਫੋਟੋ ਬਣਾ ਲੈ ਬਾਬਾ ਹਾਂ ਆ ਲੇਲਾ ਕੌਣ ਲੇਲੇ ਨਹੀਂ ਵੇਖਿਆ ਆ ਵੱਡੀ ਜਾਂ ਤੇ ਸਾਰਾ ਲਾਹੌਰ ਭਾਜੇ ਲੇਲੇ ਹੀ ਲੇਲੇ ਉਹ ਲੇਲੇ ਤੇ ਵੇਖੇ ਬੜੇ ਉਹ ਲੇਲਾ ਕਿਹੜਾ ਸੀ ਜਿਹੜਾ ਮਾਝ ਨੂੰ ਕੁਛ ਕਹਿੰਦਾ ਸੀ ਹੈ ਕੀ ਆਖੇ ਯਾਰ ਮੁਸ਼ਰਾ ਪਿਆ ਉਹ ਲੇਲਾ ਕਿਹੜਾ ਸੀ ਇਹਨਾਂ ਮਾਝ ਨੂੰ ਕੁਛ ਕਹਿੰਦਾ ਏਡਾ ਕਿਹੜਾ ਰੁਸਤ ਨੇ ਜਮਾਨ ਲੇਲਾ ਜਾਂਦਾ ਜਿਹੜਾ ਮਾਝ ਨੂੰ ਬੇਗੂ ਉਹ ਮੈਂ ਪੱਲਿਓ ਕਹਿੰਦਾ ਕਿਤਾਬ 'ਚ ਲਿਖਿਆ ਲੇਲਾ ਮਾਝ ਨੂੰ ਲੇਲਾ ਉਹ ਲੈਲਾ ਮਜਨੂੰ ਉਹਦੇ ਲੈਲਾ ਮਜਨੂੰ ਲਿਖਿਆ ਉਹ ਕਹਿੰਦਾ ਲੇਲਾ ਮਾਝ ਨੂੰ ਪੂਰੇ ਸਦਕੇ ਕਿਸੇ ਦਾ ਲੇਲਾ ਮਰਵਾਉਣਾ ਹੀ ਹੈ ਇਹ ਲੈਲਾ ਮਜਨੂੰ ਇਹ ਕੌਣ ਸੁਣ ਇਹ ਵੀ ਆਸ਼ਕ ਹੋਏ ਨੇ ਅੱਛਾ ਇਹ ਡੀਆ ਸਰਦ ਆਸ਼ਕ ਹੋਏ ਨੇ ਇਹ ਤਾਂ ਮੈਨੂੰ ਪਤਾ ਹੀ ਨਹੀਂ ਅੱਛਾ ਇਹ ਸਾਡੇ ਪੰਜਾਬ ਦੀ ਕਹਾਣੀ ਦੀ ਇਹ ਕਿਥੋਂ ਇਹ ਅਰਬ ਦੀ ਕਹਾਣੀ ਅਰਬ ਦੀ ਅਰਬ ਦੇ ਕਿਹੜੇ ਇਲਾਕੇ ਇਹ ਮਜਨੂੰ ਜਿਹੜਾ ਇਹ ਇਹ ਰਾਗ ਨਹੀਂ ਹਾਂ ਰਾਗ ਇੱਥੇ ਦਾ ਹੀ ਮਜਨੂੰ ਇਹ ਮਜਨੂੰ ਰਾਗ ਦਾ ਸੀ ਹਾਂ ਤੇ ਲੈਲਾ ਅਮਰੀਕਾ ਦੀ ਸੀ ਕਿਉਂ ਮੇਰਾ ਖਿਆਲ ਉਹਨਾਂ ਬਗੈਰਤਾਂ ਨੂੰ ਉਦੋਂ ਦਾ ਗੁੱਸਾ ਹੁਣ ਕੱਢਿਆ ਬਾਬਾ ਆ ਲੈਲਾ ਜਿਹੜੀ ਸੀ ਖੁਸ਼ੀ ਇੱਕ ਰਿਸ਼ਤੇਦਾਰ ਸੀ ਉਹ ਨਹੀਂ ਇਹ ਕਲਿੰਡਰ ਦੀ ਭਤੀਜੀ ਸੀ ਅੱਛਾ ਬੁਸ਼ ਦਾ ਕਿੱਦਾਂ ਲੱਗਿਆ ਉਹ ਬੁਸ਼ ਮੈਨੂੰ ਯਾਦ ਆਇਆ ਇਹ ਅਮਰੀਕਾ ਭਲਾ ਕਿਉਂ ਚੱਲਣ ਡਿਆ ਕਿਉਂ ਬਈ ਇਹ ਬੰਦ ਹੋ ਗਿਆ ਅੱਛਾ ਇਹਨਾਂ ਪਾਇਆ ਬੁਸ਼ ਵੱਡਾ ਉਹ ਵੱਡਾ ਬੁਸ਼ 10 ਸਾਲ ਕੱਢ ਗਿਆ ਅੱਛਾ ਮੁੜ ਕੇ ਜਦੋਂ ਗਾਕਾ ਘਰ ਗਿਆ ਵੱਡਾ ਬੁਸ਼ ਇਹਨਾਂ ਫਿਰ ਨਵਾਂ ਬੁਸ਼ ਪਾ ਇਹ ਨਵਾਂ ਬੁਸ਼ ਬੜਾ ਤੇਜ਼ ਹੈ ਠਾ ਠਾ ਚੱਲਣ ਡਿਆ ਇਹ ਜਿੱਦਣ ਕਸਿਆ ਫਿਰ ਸੀ ਹੋਣਾ ਇੰਜਣ ਅੱਛਾ ਹਾਂ ਤੇ ਲੈਲਾ ਮਜਨੂੰ ਦੀ ਗੱਲ ਸੁਣ ਲਾ ਇਹ ਲੈਲਾ ਜਿਹੜੀ ਆ ਇਹ ਅਰਬ ਅਰਬ ਲੜਕੀ ਆ ਅੱਛਾ ਅਰਬ ਅਰਬਸਤਾਨ ਇਹ ਲੈਲਾ ਹੀ ਪੱਕੇ ਰੰਗ ਦੀ ਕਾਲੀ ਟੀਟ ਅੱਛਾ
ਪਾੜੀ ਸ਼ਕਲ ਛੋਟੀਆਂ ਅੱਖਾਂ ਇਹਨੂੰ ਸ਼ੇਰ ਦੇ ਸਰ ਕਾਲੀ ਜਿਹਾ ਹੋਈ ਨਹੀਂ ਕਹਿੰਦੇ ਆਹ ਕਾਲੀ ਹੈ ਚੋਟੀ ਹੈ ਇਹਨੂੰ ਅਰਬੀ 'ਚ ਕਹਿੰਦੇ ਆਹ ਲੈਲਾ ਇਹਦਾ ਨਾਂ ਸੀ ਪ੍ਰਵੀਨ ਤਬੱਸਮ ਅਸਲ ਤੇ ਕਾਲੀ ਹੋ ਤੇ ਬਾਈ ਤੈਨੂੰ ਲੈਲਾ ਕਹਿੰਦੇ ਆ ਅੱਛਾ ਤੇ ਮਜਨੂ ਦਾ ਨਾਂ ਸੀ ਕੈਸ ਅੱਛਾ ਹੈ ਇਹ ਪਾਗਲ ਹੋ ਗਿਆ ਸੀ ਕਾਲੀ ਪਿੱਛੇ ਪਾਗਲ ਕਹਿੰਦੀ ਅਰਬੀ 'ਚ ਮਜਨੂ ਪਾਗਲ ਕਿਵੇਂ ਹੋਇਆ ਫਿਰ ਬਸ ਇਹਨੇ ਇੱਕ ਦਿਨ ਦੱਬ ਕੇ ਖਜੂਰਾਂ ਖਾਧੀ ਹੈ ਉਹ ਦੱਬ ਖਾਧੀਆਂ ਖਜੂਰਾਂ ਉਤੋਂ ਖਾ ਗਿਆ ਇਹਨੇ ਜਿਹੜੀ ਅੰਜੀਰ ਉਤੋਂ ਪੀ ਗਿਆ ਜਤੂਨ ਕਿੰਨਾ ਨਹੀਂ ਉਹ ਭੌਂ ਚੜੇ ਦਿਮਾਗ ਨੂੰ ਕਾਲੀ ਬਗਰ ਹੋ ਗਿਆ ਉਹ ਕਹਿ ਗਿਆ ਪਾਗਲਾ ਤੂੰ ਕਿਦਾ ਪਾਗਲਾ ਤਾਂ ਮਜਨੂ ਇਹਨੂੰ ਆਖਿਆ ਨਹੀਂ ਜੀ ਇੰਨੀ ਖੁਰਾਕ ਖਾ ਕੇ ਤੇ ਬੰਦਾ ਫੱਟੇ ਚੁੱਕ ਦਿੰਦਾ सौदा करो जल्दी पैसे बड़े यार जिथे व्यक्ति बेच के दिमाग ने पागल कर ਵੈਸੇ ਹੀ ਅੰਨੇ ਬਾਜੇ ਮੈਂ ਜਾ ਮਰੀ ਨਹੀਂ ਜਾਣਾ ਨੋ ਮਰੀ ਨਹੀਂ ਜਾਣਾ ਮੈਂ ਜੂਦੀ ਜਾਣਾ ਵਜਾ ਕੀ ਹੋਈ ਬਸ ਮਰੀ ਇੱਥੇ ਓ ਮੱਲਾਬ ਸਾਜਨ ਆਜੋ ਕਿਧਰ ਆਜੋ ਸਾਜਨ ਹਾਂ ਤੂੰ ਇੱਥੇ ਬੈਠਾ ਹੈ ਪਹਿਲੇ ਮੈਂ ਕਿੱਥੇ ਬੈਠਾ ਪਹਿਲੇ ਮੈਂ ਆਂਡੇ ਤੇ ਬੈਠਾ ਮੈਂ ਤੈਨੂੰ ਕਿੱਥੇ ਕਿੱਥੇ ਨਹੀਂ ਲੱਭਿਆ ਉਹ ਵਿਚਾਰਾ ਕਿੱਥੇ ਕਿੱਥੇ ਨਹੀਂ ਲੁਕਿਆ ਹੈ ਸਿੱਧੇ ਬੈਠੋ ਭਾਈ ਨੇ ਕੋਣ ਇਹ ਮੇਰਾ ਲਵ ਲਵ ਕਿਨੂੰ ਕਹਿੰਦੇ ਛੋਟੀ ਅੰਮੀ ਨੂੰ ਬਸ ਤੂੰ ਇਹੋ ਕਹੀ ਜਾਣਾ ਮੇਰਾ ਔਲਾਦ ਤੇਰੀ ਉਹ ਛੋਟੀ ਅੰਮੀ ਮੇਰਾ ਔਲਾਦ ਤੂੰ ਕਹੀ ਜਾ ਛੋਟੀ ਅੰਮੀ ਤੇ ਮੈਨੂੰ ਭੁੱਖ ਵੀ ਲੱਗ ਜਾਂਦੀ ਹੈ ਰੋਟੀ ਪਕਾਣ ਦੀ ਬੱਤਵੀ ਸਾਥੀ ਨਾ ਉਹ ਤੋਂ ਮੈਂ ਬੱਤਵੀ ਦਾ ਤੂੰ ਮੋਟਰਵੇ ਦਾ ਨਕਸ਼ਾ ਬਣਾਇਆ ਦੇਵਾ ਤੂੰ ਕੋ ਮੁਸੇ ਪਿਆਰ ਕਰਤੀ ਮੈਂ ਉਸੇ ਪਿਆਰ ਕਰਦਾ ਅੱਛਾ ਪਿਆਰ ਦਾ ਮਸਲਾ ਹੈ ਹਾਂ ਅੱਛਾ ਉਹ ਵੀ ਹੁੰਦਾ ਉਹ ਪਿਆਰ ਮੁਹੱਬਤ ਲਵ ਅੱਛਾ ਸਾਜਨ ਇਹ ਬਹੁਤ ਬੋਲਣ ਦੇ ਹੈ ਬੀਬੀ ਬੋਲਣ ਦੇ ਪੈਸੇ ਮਿਲਦੇ ਹੋਰ ਇੱਥੇ ਨਲਕਾ ਲਾਉਣ ਆਇਆ महसूस कर गया तिया भैन मैं तिया भैन तू मजा गावा अपने आपे नूं कदी दस्या असी जाणनी बूटी पीती मैनूं तां लगदा किसे मलंग ना फसी पर लौण दे मलंगा को बचना एडा कच्छा पा के इन्ने वाह धमाला पाउंदे ने मलंग वो मलंग नहीं तेन चार पांच मलंगा ने रल के तुख मलंग किया एवं नहीं तू तुख तुख कर तेन पता तू तो आप मलंग की दुआ ना है हाँ जी मलंग जा रहा सी मां तेरी ओले पेश ही पै गई मलंगा तेरे को ही लैने मलंगा तेरे को ही लैना मलंगा मेरी गोदरी कर दे मलंग मौस से उन्हें ढा के लाल करती मलंग का मूड वेख लेना चाहिए सी मेरी अम्मी भी नहीं सी पता लगना अच्छा इहदी अम्मी ने जिद की कहिंदी भैणा उहदे कोले मिलदा ही बे उहने ते पता दस्या ना पता दसो ना तुसी ते यार कुछ दस दे किन्ने लिया ओ कारीगरी है यार तू नक बाद च लवाया कि मुंह इंजी मिलया तेनू तेनू जो चाहिदा विचों कढ़ी जा होर की हाल है असगर बकवास कर रहा यार क्या लड़की है वो लड़की है तो मैनू तो दसो ना मैं भाई एवं नहीं तेरे ते इतबार कर ली लड़की लड़की है मैनू सही दसो मेरे ना पिछले जुमे खुसरा भी हथ कर गया रुपये ती लै गया पैसे लैन गया नसीबों की वापस नहीं परते मैं देख के गल करनी पैंती है मैं कह जी ये सूट किन्ने का लिया जी पता नहीं जी हाँ जी पता तो उस गरीब नू जिहदा साइकिल विकिया कैंची जुत्ती नहीं मरे तू छित्र खाने वाली गल कर मेरे को अठ नंबर बाड़ा दे जो पे
ਫਿਰ ਪੰਪੀਆਂ ਮਾਰ ਲੈ ਦਹਾਈ ਤੇਰਾ ਕਿਤਾਬ ਲਿਆ ਦੇਖ ਲਓ ਚਵਲਾ ਜਿਆ ਮੈਂ ਵੀ ਮੈਂ ਕਿ ਮੇਰੇ ਨਾਲ 800 ਕਾ ਦਾ ਪਿਛਲੇ ਜੁਮੇ ਉਦੋਂ ਤੇ ਮੈਂ ਆਇਆ ਹੀ ਨਹੀਂ दौड़ लादनी ਤੂੰ ਮੈਨੂੰ ਦੱਸ ਤੂੰ ਮੈਨੂੰ ਕਹਿਣਾ ਕੀ ਚਾਹਨਾ ਅੱਜ ਤੂੰ ਦਿਲ ਦੀ ਗੱਲ ਦੱਸ ਦੇ ਬਸ ਮੈਨੂੰ 20 ਮਿੰਟ ਦੇ ਦਿਓ ਨਾ ਕਿਤੇ ਚੱਲ ਮੈਂ ਉਹਨੂੰ ਸਮਝਾਵਾਂਗੇ ਹੋਰ ਮੈਂ ਕੀ ਕਹਿਣਾ ਤੇਰਾ ਮੂੰਹ ਹੈਗਾ ਗੈਰਤ ਵਾਲਾ ਜਿਹੜਾ ਇੱਕਦਮ ਗੈਰਤ ਖਾਨਾ ਨਹੀਂ ਯਾਰ ਜਦੋਂ ਤੂੰ ਜੋ ਮੇਰਾ ਕਜ਼ਨ ਹੈ ਮੇਰੀ ਤੇ ਨਹੀਂ ਬਣਦੀ ਹਾਂ ਸਾਰਾ ਵੀ ਗੈਰਤ ਖਾਨਾ ਇਹ ਤੇਰਾ ਕਜ਼ਨ ਹੈ ਹਾਂ ਇਹ ਕਜ਼ਨ ਹੈ ਤੇ ਧਿਆਨ ਕਰੀਏ ਜਦੋਂ ਇਹ ਕਜ਼ਨ ਵੀ ਹਾਂ ਮਾਸੀ ਦੇ ਕੁੱਕੇ ਦਾ ਪੁੱਤ ਭਰਾ ਹੈ ਤੁਹਾਡੀ ਰਿਸ਼ਤੇਦਾਰੀ ਕੋਈ ਇੰਜ ਦੀ ਕੁੱਤੇ ਹੋ ਕੁੱਤੀ ਵਾਲੀ ਚੱਲਣ ਦੀ ਤੁਸੀਂ ਕੁਝ ਖਾਣਾ ਪੀਣਾ ਹੋਵੇ ਤਾਂ ਬਾਹਰ ਖੋਖਾ ਹੈ ਨਹੀਂ ਉਹਦੇ ਕੋਲੋਂ ਨੰਗ ਕੇ ਆਇਆ ਮਹਿਮਾਨ ਘਰ ਮੇ ਆਏ ਪੁੱਛੋ ਕਿਆ ਖਾਏਗੀ ਯਾਰ ਬਾਕੀ ਮੇਕਅਪ ਕੀਤਾ 5-600 ਰੁਪਇਆ ਮੂੰਹ ਤੇ ਲਾਇਆ ਇਹ ਸਾਬਣ ਨਾਲ ਧੋ ਗਿਆ ਵੇ ਮਾਨ ਨਾ ਮੇਰੇ ਗੋਡੇ ਅਰਗਾ ਨਿਕਲਣਾ ਮਰ ਜਾਣੇ ਐਸੀ ਵੀ ਕੋਈ ਗੱਲ ਨਹੀਂ ਅੱਛਾ ਤੂੰ ਇੱਕ ਵਾਰੀ ਧੋ ਗਿਆ ਇਹਨਾਂ ਦੀਆਂ ਦੌੜਾਂ ਲੱਗਦੀਆਂ ਵੇਖੀ ਇਹ ਪਾਕਿਸਤਾਨੀ ਆਵਾਮ ਆ ਗੋਲਡ ਲੀਫ ਦੀ ਡੱਬੀ ਚ ਕੇਟੂ ਦੇ ਸਿਗਣ ਨਹੀਂ ਪੈਣ ਦਿੰਦੇ ਕਿੰਨਾਂ ਦੀਆਂ ਦੌੜਾਂ ਇਹਨਾਂ ਦੀਆਂ ਜਾ ਕੰਮ ਕਰ ਬੜੇ ਬੜੀ ਥੋੜੀ ਦੁਨੀਆ ਬੈਠੀ ਏ ਇਹ ਪਾਕਿਸਤਾਨੀ ਨੇ ਬੱਕਰੀ ਤੇ ਕਪੜਾ ਪਾ ਲਿਆ 3 ਮੀਲ ਉਹਦੇ ਪਿੱਛੇ ਚੱਲ ਜਾਂਦੇ ਨੇ ਤੇ ਬਾਅਦ ਚ ਗੱਲਾਂ ਕਰਦੇ ਯਾਰ ਮਿੰਗਣਾ ਨਾ ਨਾ ਕਰਦੀ ਪਤਾ ਨਹੀਂ ਸੀ ਲੱਗਦਾ ਅੱਛਾ ਇਹੋ ਜਿਹੇ ਮੁੰਡੇ ਮਿੰਗਣਾ ਖਾ ਕੇ ਹਿਸਾਬ ਲਾਉਂਦੇ ਹੁੰਦੇ ਨਹੀਂ ਭੈਣ ਬੇਰ ਬੇਰ ਹੀ ਆ ਬੰਦਾ ਪੁੱਛੇ ਬੇਰ ਉੱਤੇ ਲੱਗਦੇ ਨੇ ਉਹ ਕਿਹੜੇ ਬੇਰ ਜਿਹੜੀ ਤੇਰੀ ਮਾਂ ਇੰਜ ਝੁਕਦੀ ਰਹੀ ਹੈ ਉਦੋਂ ਅਸੀਂ ਬੇਰ ਰੇੜ ਕੇ ਸੁੱਕੇ ਹੁੰਦੇ ਰੇੜ ਕੇ ਸੁੱਕੇ ਹੋਰ ਕੁਝ ਖਾਣਾ ਪੀਣਾ ਕੋਈ ਖਿਦਮਤ ਬਤਾਇਆ ਨਾ ਬਤਾਇਆ ਜੀ ਮੇਰੇ ਵਾਸਤੇ ਜਾ ਕੇ ਅਗਰ ਤੁਸੀਂ ਇੰਨਾ ਜ਼ੋਰ ਲਾ ਨਹੀਂ ਦੇ ਜੇ ਤੇ ਜਾ ਕੇ ਕੋਈ ਠੰਡੀ ਗਰਮ ਛੈ ਲਿਆ ਠੰਡੀ ਗਰਮ ਹਾਂਜੀ ਕੋਈ ਉਹ ਨਜ਼ੀਰ ਖੁਸਰਾ ਕਿੱਥੇ ਹੁੰਦਾ ਪੁੱਛਣਾ ਇਹ ਬਰਫ ਵਾਲਾ ਗੋਲਾ ਕਿੱਥੋਂ ਮਿਲਦਾ ਤੈਨੂੰ ਨਹੀਂ ਪਤਾ ਪਿਛਲੇ ਮਹੀਨੇ ਦਾ ਮਰਦ ਹੋ ਗਿਆ ਹੋਰ ਕੁਝ ਖਾ ਲਓ ਫਿਰ ਉਹ ਤੇ ਹੋ ਗਿਆ ਸਹੀ ਅੱਛਾ ਤੁਸੀਂ ਫਿਰ ਜਾ ਕੇ ਕੋਈ ਠੰਡੀ ਛੈ ਲਿਆ ਜੀ ਠੰਡੀ ਹਾਂਜੀ ਕੀ ਧਨੀਆ ਫੜ ਲਿਆ ਜੀ ਗੋਸ਼ਤ ਨਹੀਂ ਪਾਣਾ ਹੰਡੀ ਸਖਤੀ ਨਾਲ ਮਨਾ ਧਨੀਆ ਇਸ ਦਾ ਅੱਛਾ ਜੀ ਤੁਸੀਂ ਕੀ ਖਾਣਾ ਹੋਰ ਫਿਰ ਜਾ ਕੇ ਕੋਈ ਗਰਮ ਛੈ ਲਿਆ ਗਰਮ ਓਏ ਸਰੀਆ ਤੱਤਾ ਕਰ ਓਏ ਉਹ ਸਰੀਆ ਤੱਤਾ ਕਰੋ ਮਾਂ ਦਾ ਗੱਡਰ ਖੋਲਣਾ ਹੀ ਪਤਮੀਜ਼ਾ ਤੂੰ ਤਮੀਜ਼ ਨਹੀਂ ਤੂੰ ਮੈਨੂੰ ਬਿਸਤੂਰਾ ਨੇ ਮੇਰੀ ਮੁਹੱਬਤ ਦੇ ਸਾਹਮਣੇ ਗੁੱਸਾ ਕਰ ਗਿਆ ਤੂੰ ਆਪ ਵੀ ਪਾਗਲ ਹੈ ਤੇਰਾ ਪਿਓ ਵੀ ਪਾਗਲ ਹੈ ਇਹਦੇ ਪਿਓ ਨੂੰ ਮੇਰੇ ਪਿਓ ਨੇ ਫੌਜ ਭਰਤੀ ਕਰਾ ਦਿੱਤਾ ਤੂੰ ਫੌਜ ਦਾ ਖਾਣਾ ਪਕਾ ਕਰ ਇਤਨਾ ਜ਼ਲੀਲ ਆਦਮੀ ਇਤਨੀ ਭੈੜੀ ਹਰਕਤ ਕੀਤੀ ਉਹਨੇ ਫੌਜ ਚ ਅਗਲੇ ਨੇ ਜੁੱਤੀਆਂ ਮਾਰ ਕੇ ਕੱਢੇ ਉਹਨੇ ਇੱਕ ਦਿਨ ਸਾਰਾ ਖਾਣਾ ਪਕਾ ਕੇ ਤੋਪ ਚ ਭਰ ਕੇ ਆਪਣੇ ਘਰ ਆ ਚਲਾ ਦਿੱਤਾ ਵੱਡੀ ਪੋਟੀਆਂ ਦੇ ਦਾਦੇ ਦੇ ਸਿਰ ਤੇ ਵੱਜੀ ਉਹ ਮੰਜੀ ਤੇ ਸ਼ਹੀਦ ਹੋ ਗਿਆ ਇਹਦੀ ਭੈਣ ਦਾੜ ਨਾਲ ਲਿਪੜ ਕੇ ਬੰਦੇ ਦੇ ਬੰਦੇ ਰੋਟੀ ਲੈ ਕੇ ਦੀ ਪੈਰ ਪਿੱਛੇ ਉਹ ਪੀਨੋ ਗੁਰਕੀ ਲਵਾ ਲੈ ਉਹ ਪੀਨੋ ਗੁਰਕੀ ਲਵਾ ਲੈ ਉਹ ਪੀਨੋ ਗੁਰਕੀ ਲਵਾ ਲੈ ਪੂਰੇ ਮੱਲੇ ਨੇ ਦੀ ਭੈਣ ਪੂਛ ਪੂਛ ਕੇ ਖਾਦੀ ਪੂਰਾ ਮੱਲਾ ਰਾਜੀ ਆ ਮੈਂ ਇਹਦੀ ਅੱਗੇ ਪੁੱਛਿਆ ਖਾਲਾ ਜੀ ਤੁਸੀਂ ਕੀ ਖਾਣ ਤੇ ਕਹਿੰਦੀ ਸਾਡੇ ਨਾਲ ਜ਼ਿਆਦਤੀ ਹੋਈ ਮੈਂ ਕਿਹਾ ਹੋਇਆ ਕੀ ਕਹਿੰਦੀ ਜਿਸ ਤੋਪ ਦੀ ਬਤਾਉਂ ਸੀ ਉਹ ਸਾਡੇ ਨਾਲ ਕਰਤੀ ਫਿਰ ਵਜੇ ਬਤਾਉਂ ਸੁਣਾ ਤੂੰ ਖਾਦੇ ਇਹ ਕੋਈ ਹੱਸਣੇ ਵਾਲੀ ਬਾਤ ਆ ਹਾਂ ਵੈਜੀਟੇਰੀਅਨ ਹੈ ਵੈਜੀਟੇਰੀਅਨ ਕਿਹੜਾ ਵੈਜੀਟੇਰੀਅਨ ਚਾਹੇ ਆਪ ਕਿਤੇ ਨਹੀਂ ਮਾਰੂੰ ਚਲੋ ਜਾਓ ਜਾਓ ਤੁਸੀਂ ਸਾਡੇ ਪਿਆਰ ਦਾ ਟਾਈਮ ਸ਼ੁਰੂ ਹੋ ਗਿਆ ਤੇ ਤੁਹਾਡੇ ਪਿਆਰ ਦਾ 9 ਤੋਂ 12 ਹੁੰਦਾ ਸੀ ਹਮਾਰੀ ਮੁਹੱਬਤ ਦਾ ਵਕਤ ਹੈ ਚਲੇ ਜਾਓ ਇਹੋ ਜੀ ਔਰਤ ਦੇ 14 ਉਹ ਤੁਸੀਂ ਵਾਪਸ ਨਹੀਂ ਆਣਾ ਕੋਈ 14 ਬੱਚੇ ਨਹੀਂ ਹੁੰਦੇ ਇਹੋ ਜੀ ਔਰਤ ਦੇ ਤੁਹਾਡੇ ਕੋਲ ਬੱਚੇ ਹੋ ਜਾਣ ਫੇਰ ਸੋਚਣ ਦੀ ਅਜੇ ਮੈਨੂੰ ਸੱਚਾ ਪਿਆਰ ਨਹੀਂ ਲੱਭਾ ਐਸਾ ਹੀ ਸੱਚਾ ਹੀ ਹੁੰਦਾ ਡੰਗਰਾ ਤੂੰ ਮੈਨੂੰ ਦੱਸ ਤੂੰ ਮੈਨੂੰ ਕੀ ਕਹਿਣਾ ਚਾਹਨਾ ਕੀ ਕਹਿਣਾ ਚਾਹਨਾ ਤੂੰ ਮੈਨੂੰ ਦੱਸ ਦੇ ਤੁਸੀਂ ਜ਼ਰਾ ਪਿਸ਼ੌਰੋਂ ਚਾਹ ਫੜ ਲਿਓ ਮੈਨੂੰ ਦੱਸਾਂ ਮੈਂ ਤੈਨੂੰ ਭੇਜ ਜ਼ਾਹਿਰ ਉੱਥੇ ਭੇਜਣਾ ਨਹੀਂ ਜਿੱਥੇ ਤੇਰਾ ਉਧਾਰ ਲੱਗਾ ਹੈ ਹਾਂਜੀ ਮਾ ਦਾ ਸ਼ੁਕਰ ਹੈ ਭਾਈ ਜੇਲਮ ਤੋਂ ਮੋੜ ਆਇਆ ਤਾਂ ਤੇ ਐਡਾ ਕਰ ਹੁਣ ਜਿੱਥੇ ਭੇਜਣੇ ਆ ਬਵਾਲ ਹੈ ਔਰ ਸੁਣਾਓ ਕੈਸੀ ਹੋ ਆਪਣਾ ਤੁਹਾਡਾ ਨਾਮ ਕੀ ਹੈ ਨਾਮ ਭੁੱਲ ਜਾਤਾ ਹੂੰ ਚਲੋ ਕੋਈ ਵੀ ਨਾਮ ਹੈ ਤੁਹਾਡਾ ਹਾਂ ਕੈਸੀ ਹੋ ਕੀ ਨਾਮ ਹੈ ਮੇਰਾ ਪਹਿਲੇ ਨਾਮ ਦੱਸੋ ਆਪਕਾ ਨਾਮ ਹੈ ਮੇਰੇ ਖਿਆਲ ਮਹਿਕ ਹਾਂ ਮੈਨੂੰ ਆਈ ਨਾ ਫਿਰ ਮੈਨੂੰ ਪਤਾ ਚੱਲ ਜਾ ਤੂੰ ਮੈਨੂੰ ਕਿੰਨਾ ਪਿਆਰ ਕਰਦਾ ਦੱਸ ਜੀ ਅੱਜ ਮੈਨੂੰ ਟਾਈਮ ਨਹੀਂ ਲੱਗਣਾ ਵਰਨਾ ਮੈਂ ਤੈਨੂੰ ਤੱਪੜੇ ਕੱਢ ਦਿਆਂ ਇਤਨਾ ਪਿਆਰ ਕਰਤਾ ਮੈਂ ਤੈਨੂੰ ਸਾਜਾ ਤੂੰ ਮੇਰੇ ਖਾਤਰ ਕੀ ਕੁਝ ਕਰ ਸਕਦਾ ਮੈਨੂੰ ਅੱਜ ਦੱਸ ਦੇ ਸੱਚੀ ਮੈਨੂੰ ਬੈਂਚ ਆ ਨਹੀਂ ਲੱਗੀ ਮੈਂ ਤੇਰੀ ਖਾਤਰ ਰਾਵੀ ਛਾਲ ਮਾਰ ਸਕਦਾ ਜੇ ਸੁੱਕੀ ਹੋਵੇ ਤੇ ਮੈਂ ਯਾਦ ਕਰ ਦੋ ਤੇ ਚੜ ਕੇ ਥੱਲੇ ਵੇਖ ਸਕਣਾ ਬਸ ਇੰਨੇ ਕੁ ਦਾ ਕੰਮ ਹੈ ਇਸ ਤੋਂ ਗਿਆ ਨਾ ਤੁਸੀਂ ਬਸ ਯਾਰ ਸਾਜਾ ਤੂੰ ਮੈਨੂੰ ਯਾਦ ਕਰ ਦਿਆ ਕਿ ਨਹੀਂ ਦੱਸ ਦਿਆ ਜਦ ਮੈਨੂੰ ਛੀਂ ਕੇ ਹੱਥ ਮੈਂ ਕਹਿੰਦਾ ਮੈਨੂੰ ਤੁਹਾਨੂੰ ਯਾਦ ਕਰਿਆ ਤੁਮੇ ਮੈਨੂੰ ਯਾਦ ਕਰਿਆ ਇਹ ਮੂੰਹ ਵਾਲੀ ਕੰਪਨੀ ਨਿਕਲੀ ਕੋ ਨਵੀਂ
ਬੇਟੇ ਨਿਆ ਪਰਫਿਊਮ ਹੈ ਅੱਛਾ ਥਰਪ ਚਾਰ ਲਈ ਅੱਛਾ ਅੱਛਾ ਖਾਲਾ ਵੀ ਲਾਉਣ ਲਈ ਸੀ ਸੁਬਾ ਉਹ ਫਿਰ ਦੂਸਰਾ ਹੋਇਆ ਬੇਵਕੂਫ ਆਦਮੀ ਜੋ ਹੈ ਵੇਖ ਤੇਰਾ ਖਾਲੂ ਲੱਗ ਕੈਸਾ ਰੇ ਉਹ ਸੋਨੇ ਲੱਗਦਾ ਸੂਰ ਪਿਕਨਿਕ ਤੇ ਚੱਲਾ ਬਦਤਮੀਜ਼ ਤੈਨੂੰ ਕੀ ਪਤਾ ਹੋਵੇ ਅੱਜ ਮੈਂ ਸ਼ੀਸ਼ੇ ਦੇ ਅੱਗੇ ਖਲੋਤਾ ਮੈਨੂੰ ਅੰਦਰੋਂ ਇੱਕ ਬੰਦੇ ਨੇ ਕਿਹਾ ਬਹੁਤ ਅੱਛੇ ਲੱਗ ਰਹੇ ਜੀ ਬਾਹਰ ਵਾ ਉਹ ਬੰਦਾ ਤੇ ਅਜੇ ਵੀ ਅੰਦਰ ਬੈਠਾ ਜੇ ਨਿਕਲ ਗਿਆ ਨਿਕਲ ਗਿਆ ਅੱਛਾ ਵੈਸੇ ਗੱਲ ਕੀਤੀ ਵੈਸੇ ਗੱਲ ਯਾਰ ਮੈਂ ਭੋਲਾ ਜੀ ਆਦਮੀ ਮੈਨੂੰ ਜੀ ਬੜਾ ਭੋਲਾ ਪਿੰਡੇ ਤੋਂ ਪਤਾ ਲੱਗਦਾ ਬੜਾ ਕੋੜੇ ਖਾਣ ਵਰਗਾ ਬੇਟਾ ਤੁਹਾਡਾ ਅੱਛਾ ਬੇਟੇ ਜਾ ਕੇ ਜ਼ਰਾ ਨੌਕਰਾਨੀ ਨੂੰ ਭੇਜ ਕੀ ਕਹਿਣਾ ਜੀ ਉਹਨਾਂ ਕਾਫੀ ਬਣਾਉਣ ਦਾ ਤਰੀਕਾ ਦੱਸਣਾ ਆਪੀ ਤੁਹਾਡੇ ਨਾਲ ਕਾਫੀ ਹੋਈ ਸੀ ਉਹ ਕੁੜੀ ਓਏ ਮੁਫਤ ਕਾਫੀਆਂ ਸੁਣਨ ਵਾਲਿਆ ਮਲੰਗਾ ਬੁਲਾ ਲੈਂਦੇ ਆ ਬੈਠੋ ਤੇ ਸਹੀ ਨਾ ਨੌਕਰਾਂ ਜੀ ਬੈ ਜਾਂਦੇ ਆ ਆ ਵੇਖ ਕਿਹੜਾ ਲੱਗ ਰਿਹਾ ਖਾਲੂ ਤੇਰਾ ਬੰਦਾ ਲਾ ਛਿੱਤਰ ਲੱਗੇ ਤੇ ਸ਼ੁਰੂ ਹੋ ਜਾ ਬੇਟਾ ਛਿੱਤਰ ਮੈਂ ਸੀ ਕਰਕੇ ਬੂਟ ਨਹੀਂ ਪਾਏ ਚੱਪਲ ਪਾਈ ਏ ਕਿ ਕਿਸੇ ਨੇ ਵੀ ਮੈਨੂੰ ਲਾਣੀ ਪੈ ਜਾਣੀ ਤੇਰੇ ਸੈਰ ਕਰਨੀ ਖਵਾ ਦੇ ਯਾਰ ਲਿਆ ਮਸੀਤਾ ਮੰਜਾ ਬਸ ਜ਼ੋਕ ਆਦਮੀ ਨੂੰ ਤੁਹਾਨੂੰ ਕੀ ਪਤਾ ਹੋਵੇ ਓਏ ਨਕਰਾਨੀ ਨੂੰ ਭੇਜ ਜਾ ਕੇ ਭੇਜ ਦਿੰਦੇ ਆ ਭੇਜ ਦਿੰਦੇ ਆ ਕੋ ਆਕੜਨ ਤੇ ਇੰਜੜੇ ਜਿਵੇਂ ਤੂੰ ਕਿਸੇ ਨੂੰ ਪਹਿਲੀ ਵਾਰੀ ਭੇਜਣਾ ਖਾਲਾ ਜੀ ਆਇਓ ਖਾਲਾ ਦਾ ਪੁੱਤਰ ਨੌਕਰਾਨੀ ਛੱਡ ਲਾਲਾ ਲੱਗਦਾ ਇੰਨੀ ਜੀਵ ਦੀ ਦੌੜ ਲੱਗੀ ਹੈ ਬੇਟੇ ਤੂੰ ਨਾ ਜੈਲਸ ਹੋ ਰਿਹਾ ਮੇਰੇ ਕੋਲੋਂ ਖਾਲਾ ਜੀ ਆਇਓ ਓਹ ਮਿੱਠੂ ਪਿਆ ਮੁਸੀਬਤ ਬਰਾਦਰ ਹਾਏ ਮੈਂ ਮਰ ਗਈ ਹਾਏ ਮੈਂ ਦਫਨਾਤੀ ਪਿੱਛੋ ਇਹਦਾ ਮੇਰਾ ਗਰ ਕੋ ਜਣਾ ਕਰਦਾ ਓ ਮਿੱਠੂ ਮੈਂ ਕਿੰਨਾ ਹੈਂਡਸਮ ਲੱਗ ਰਿਹਾ ਮੇਰੇ ਮੇਰੀ ਗੱਲ ਸੁਣ ਲੈ ਕਿੰਨਾ ਓਏ ਸਰਗੋਦੇ ਦੀਆਂ ਲੈ ਲਿਆ ਇਸ ਵੇਲੇ ਉਹ ਨਿਕਲ ਗਿਆ ਪੈਲੀਆਂ 'ਚ ਫਿਰ ਡਿਆ ਸੀ ਬਕਵੀਸ ਦੇਖੋ ਜਰਾ ਦੇਖੋ ਅਰੇ ਇੰਨਾ ਹਸੀਨ ਦਮਾਦ ਹੈ ਤੁਹਾਡੇ ਪੂਰੇ ਖਾਨਦਾਨ ਨੇ ਨਹੀਂ ਜੀ ਖਾਨਦਾਨ ਜੇ ਕੱਦਾ ਹੀ ਬੰਦਾ ਚਵਲ ਨਿਕਲਦਾ ਵੇ ਹਾਂ ਹਾਏ ਕੀ ਕਹਿ ਰਹੇ ਹੋ ਤੇ ਲੱਗ ਰਹੇ ਹੋ ਕਿਤੇ ਗੱਲਾਂ ਤੇ ਲੱਗ ਰਹੇ ਹੋ ਇਹਨੇ ਤੇ ਸਕੇ ਮਾਂ ਪਿਓ ਤੇ ਛਾਪਾ ਪਵਾਤਾ ਸੀ ਹੈ ਮਿੱਠੂ ਹਾਂ ਕਿਉਂ ਲੁੱਡੋ ਖੇਡਣ ਦੇ ਸੀ ਮੈਂ ਕਿਹਾ ਇਹਨਾਂ ਨੂੰ ਫੜੋ ਇਹਨਾਂ ਨੇ ਪੈਸੇ ਲਾਏ ਨੇ ਉਹ ਮੈਨੂੰ ਵੀ ਫੜ ਕੇ ਲੈ ਗਿਆ ਸਪਾਈ ਮੈਨੂੰ ਕਹਿੰਦਾ ਅੰਦਰ ਵਾੜੋ ਬਾਹਰੋਂ ਕੁੰਡੀ ਲਾਉਣੀ ਮੈਂ ਕਿਹਾ ਚੱਲ ਜਿਓ ਮੈਂ ਅੰਦਰੋਂ ਲਾ ਲਾਂਗਾ ਵਾਹਿਗਾ ਤੁਮ ਦੇਖੋ ਤਾਂ ਸਹੀ ਖਾਲਾ ਜਾਣ ਦੇ ਓ ਖਾਲਾ ਖਾਲਾ ਸਿਰੇ ਛੱਤ ਤੇ ਖਲੋਤੀ ਗਵਾਂਢੀ ਮੈਨੂੰ ਪੁੱਛਣ ਲੈ ਕਹਿੰਦੇ ਭਾਜੀ ਨਵਾਂ ਗੀਜ਼ਰ ਲਾਇਆ ਉਹ ਮੈਂ ਕਿਹਾ ਨਹੀਂ ਜੀ ਪੁਰਾਣਾ ਰੰਗ ਕਰਾ ਕੇ ਪੁੱਠਾ ਖਲਾ ਰਿਹਾ ਬਕਵਾਸ ਕਰ ਰਹਾ ਤੂੰ ਹਾਂ ਜੀ ਤੁਸੀਂ ਵੀ ਸਮਾਰਟ ਹੋ ਜਾਓ ਸਾਰੀਆਂ ਕੁੜੀਆਂ ਸਮਾਰਟ ਨੇ ਤੂੰ ਮੈਂ ਕਿਹਾ ਸੀ ਸਮਾਰਟ ਹੋ ਮੈਂ ਇਹਦੀ ਕੋਸ਼ਿਸ਼ ਕੀ ਹੈ ਹੋ ਵੀ ਨਹੀਂ ਸੈਰ ਕਰਿਆ ਕਰੋ ਕਹਾ ਆ ਯਾਦਗਾਰ ਸਵੇਰੇ ਮੱਝਾਂ ਨਿਕਲਦੀਆਂ ਵਿੱਚ ਰਲ ਜਿਆ ਕਰੋ ਠੀਕ ਕਹਾਣਾ ਉਹ ਪਰਨ ਹੋਣੀਆਂ ਤੁਸੀਂ ਉਰਾਂ ਨੂੰ ਹੋ ਜਿਆ ਕਰੋ ਬੇਸ਼ਰਮ ਆਦਮੀ ਬੇਸ਼ਰਮ ਮੈਂ ਇੱਥੇ ਕਿਆ ਕਿਆ ਇੱਕ ਕਿਆ ਇੱਕ ਮੈਂ ਇਕਲਾ ਤਾਲੀ ਬਲੈਨ ਪਈ ਕਿ ਮੈਂ ਬੇਸ਼ਰਮ ਓਏ ਅੰਦਰ ਕਹਾਣਾ ਓਏ ਕਿਸੇ ਅਸੀਲ ਕੁਕੜੀ ਦੇ ਖਾਮਨ ਹੈ ਚਲੇ ਜਾਂਦਾ ਬੜਾ ਪਿਆਰ ਕਰਦੇ ਹੋ ਤੁਹਾਡੇ ਦੋਵਾਂ ਦੇ ਮੂੰਹ ਰਲ ਗਏ ਆਪਸ ਚ ਮਾਨ ਏਡਾ ਵੀ ਨਹੀਂ ਪਿਆਰ ਹੋਣਾ ਦੇਖ ਲਓ ਫਿਰ ਤੁਮ ਖਾਲਾ ਹਾਂ ਆਪਣਾ ਮੈਂ ਤੁਹਾਨੂੰ ਦੱਸਾਂ ਖਾਲਾ ਦਾ ਝਗੜਾ ਹੋ ਗਿਆ ਟਾਂਗੀ ਵਾਲੇ ਨਾਲ ਗੱਲ ਕਿਉਂ ਕਹਿੰਦੀ ਪਾਰਟੀ ਜਾਣਾ ਉਹਨੇ ਕਿਹਾ ਬੀਬੀ ਅੱਗੇ ਹੋ ਜਾ ਸਾਡਾ ਘੋੜਾ ਨਹੀਂ ਮੰਨਦਾ ਲੜ ਵੀ ਖਾਲਾ ਨੇ ਕਿ ਪੈਸੇ ਦੇਣੇ ਉਹ ਕਿਉਂ ਨਹੀਂ ਮੰਨਦਾ ਜਦੋਂ ਅਸੀਂ ਜੋ ਮੰਨੇ ਆ ਸਾਲ ਚਾਰ ਹੋ ਜਾ ਦਫਾ ਹੋ ਜਾ ਮੈਨੂੰ ਕੱਢੀ ਹੁੰਦੇ ਖਾਲੂ ਨੇ ਨਾਉਣਾ ਇੱਥੇ ਕਿਆ ਕਿਆ ਬਕਵਾਸ ਹੈ ਛੋੜ ਨਾ ਮਾਰਾ ਪਿੱਛੇ ਛੋੜ ਨਾ ਪੁੱਛੋ ਪਿੱਛਾ ਛੱਡ ਦੋ ਤੂੰ ਲਾ ਰਹੀ ਆ ਆ ਤੁਸੀਂ ਬਾਹਰ ਨਹੀਂ ਖਾਸ ਤੌਰ ਤੇ ਨਿਕਲਣਾ ਕਿਉਂ ਖਾਸ ਤੌਰ ਤੇ ਬਾਹਰ ਉਹ ਗੁੱਜਰ ਇਕੱਠੇ ਹੋਏ ਨੇ ਕਿਉਂ ਕਹਿੰਦੇ ਅਸੀਂ ਉਹ ਬਲਾ ਮਾਰਨੀ ਜਿਹੜੀ ਮੱਝਾਂ ਦੀ ਤੂੜੀ ਖਾਂਦੀ ਜਾਨੂ ਆਪ ਬਾਤ ਬਹੁਤ ਤਿਆਰ ਹੋਈ ਹੈ ਹਾਂ ਮੈਨੂੰ ਯਾਦ ਆ ਗਿਆ ਅਰੇ ਸ਼ਵਾਲ ਨੇ ਮੇਰੇ ਦੋਸਤ ਨੂੰ ਫੋਨ ਆ ਉਸ ਦਾ ਬੇਟਾ ਹੀ ਲੰਡਨ ਚ ਆ ਰਿਹਾ ਅੱਛਾ ਮੈਂ ਸੋਚਿਆ ਕਿ ਕਿਉਂ ਨਾ ਹਮ ਆਪਣੀ ਬੇਟੀ ਦੀ ਸ਼ਾਦੀ ਉਸਕੇ ਬੇਟੀ ਦੇ ਸਾਥ ਕਰ ਲਈ ਇਹ ਤਾਂ ਬਹੁਤ ਅੱਛੀ ਬਾਤ ਹੈ ਫੌਰਨ ਬਾਤ ਪੱਕੀ ਕਰਕੇ ਹੈ ਫੌਰਨ ਆ ਹੈ ਕੀ ਹੈ ਠਗੇ ਨੇ ਮੇਰਾ ਜੀ ਸਭ ਫਿਰ ਨੇ ਚੁੱਕ ਦੇ ਮੈਂ ਕਿਹਾ ਛੇ रिश्ते के लिए माँ बाप दोनों जाते हैं। देखा मंजरा मेरी आज एक जरूरी मीटिंग है ना। कौन सी मीटिंग है? एक नया प्रोजेक्ट शुरू किया है वो। ये कहीं जो कुछ मिठू कहना चाह रहा है वो तो नहीं है। देखा मैं सिर्फ आप ही से मोहब्बत करता हूँ। आई लव यू बेगम। ना झूठ बोला करो तुम। अरे बेगम सच कह रहा छोड़ दो ड्राइवर। जी मैं नहीं निकालू। अच्छा मैं खाद निकालने के लिए कह रही हूँ जेब में हाथ डाल। ये क्या बड़ी बेटी क्या बोल के बेची गाड़ी बिल्कुल अरे कैसे शोर तुम गड़ियां तो आ रहा ਮੈਨੂੰ ਕੀ ਪਤਾ ਕਿਹਦਾ ਕਹਿੰਦੇ ਗੱਡੀ ਵਿੱਚ ਉਹ ਮਿੱਠੂ ਨੇ ਕਿਹਾ ਵੀ ਦੇ ਦਿਓ ਮੈਂ ਵੇਚ ਦੇਗਾ ਮੈਂ ਇਸ ਮਿੱਠੂ ਨੇ ਮੇਰਾ ਨਰਸ ਕੰਮ ਕਰ ਦਿੱਤਾ ਬਸ ਮੈਂ ਵਾਪਸ ਆ ਕੇ ਬਾਤ ਕਰੂੰਗੀ ਚਲੋ ਜਰਕਸ਼ਾ ਕੈਸੀ ਆ ਲੋ ਬੀਬੀ ਯਾਰ ਆਇਆ ਬਾਗ ਵਾਲੇ ਬਿੱਲ ਵੀ ਦੇ ਗਏ ਓਹੋ ਬੀਬੀ ਆਣਾ ਹੈ ਹਰ ਕੰਮ ਆਜ ਹੀ ਹੋਣਾ ਹੈ ਇਸ ਲਈ ਮੈਂ ਦੇਖਮ ਬਿੱਲ ਤੇ ਤਲਾਕ ਲਿਖੀ ਕੀ ਹੈ ਸ਼ਬਾਸ ਹਾਂ ਸ਼ਬਾਸ 17000 ਦਾ ਬਿੱਲ ਅਰੇ ਕੈਸੇ ਸ਼ਹਰ ਹੋ ਤੁਮ ਨੰਗੀਆਂ ਤਾਰਾਂ ਫੜਨ ਵਾਲਾ ਬੇਗਮ 17000 ਦਾ ਬਿੱਲ
हमेशा जीरो का बल्ब बाले है ते इन्ना ਸਾਰੇ ਪਾਲੇ ਆ ਵੇ ਹਾਂ ਵੇ ਆ ਵੇ
कमले इन्हें थले भी पजामा पाया चौधरी बड़ा दूर आ कोई बंदा चौल रोटी लिया दूर खलोता है लोगों को कह
ਉਹ ਜਿਹੜਾ ਭਾਈ ਚੌਲ ਬਣਨ ਦੇ ਨਾ ਮੇਰੀ ਬਾਜੀ ਦਾ ਖਾਮ ਦੇ ਮਾਮਾ ਚੌਲ ਕੋਈ ਵੰਡਣ ਦੇ ਆ ਪਕਾਏ ਕਿਸੇ ਨੇ ਨਹੀਂ ਅੱਗੇ ਤਾਂ ਮੈਂ ਭਾਈਆ ਚੌਲ ਘਰ ਹੀ ਵੰਡਣ ਦੇ ਕਹਿੰਦੇ ਮੈਂ ਉੱਥੇ ਜਾਣਾ ਅੱਗੇ ਵੀ ਵੰਡਦੀ ਸੀ ਤੁਸੀਂ ਤੇ ਸਾਲੇ ਬਣ ਗਏ ਜੇ ਉਹ ਘਰ ਹੀ ਹੋਏ ਚੌਲ ਦੇ ਨੂੰ ਹੱਥ ਲਾ ਦੇ ਉਹ ਘਰ ਹੀ ਰਹਿ ਜਾਂਦੀ ਅੱਛਾ ਪਿੰਡ ਚ ਕਿਸੇ ਦੀ ਬੱਚੀ ਦਾ ਵਿਆਹ ਹੋਵੇ ਨਾ ਇਹ ਚੌਲ ਦਾ ਕੋਈ ਤਲਕ ਨਹੀਂ ਨਾ ਲੈਣਾ ਨਾ ਦੇਣਾ ਐਵੇਂ ਬਸ ਦੇ ਕੋਲ ਖਲੋ ਕੇ ਕਹੇਗਾ ਔਰਤਾਂ ਪਹਿਲਾਂ ਰਹਿਣਗੀਆਂ दोस्ता तू लै ते चला पर रहना नहीं ਚੱਲੀ
ਬੇ ਮਾਮਾ ਗੱਡੀ ਕੋਈ ਕੋਈ ਨਿੰਬੂ ਨੂੰ ਚੋਰਨ ਦਿਆ ਨਾ ਤੇ ਅਗਲੇ ਮੂੰਹ ਐਵੇਂ ਬਣਨ ਦਿਆ ਨਾ ਚੋਰਨ ਕੋਈ ਟੈਂਜ ਕਰਕੇ ਤੇ ਹਜੇ ਕੋਲ ਚੋਰਨ ਲਿਆ ਇਹੋ ਜਿਹਾ ਮੂੰਹ ਉਦੋਂ ਬੰਦਾ ਜਦੋਂ ਕੋਚਮਨ ਟਾਂਗਾ ਰੋਕਦਾ ਹੈ ਪ੍ਰਦੇਸ਼ੀਆਂ
खून की बोतल दी है ठंडा पानी का पिया तेन टांगा वजा है आपा तू ये गल कर रिक्शा वाले पूछा सवारी ने जाके भाई इस्लामाबाद जाना किन्ने पैसे वह कहना 80 रुपये लवाना असी लाश लैके जानी है एक घर जाके मैं अद्धी रात दरवाजा खड़का बैठा मैं दरवाजा खड़काया कि क्रस्त जहा बाबा बोलिया कौन मैं क्या चाचा जी दरवाजा खोलो लै तू एडा वाकफ अब लीमा खान चले गए कि बुजुर्ग ने क्या यार पिछो अगे आ जाओ तो मुंडा कहते चाचा जी पिछे जंप लगते हैं मोहत चौधरी आ गया हाथ नहीं पैन दिया मंच चोन तो पहले इस तरह की होंगी चोन तो पहले जब चोल वो खड़े इस तरह की होंगी ट्रालियां हजार लगे रेत वाली ट्राले टेप रिकॉर्ड होती पुरानी भैड़ी किस लगी आवाज की होती मेरे चुगली हो कहती चाचिया प्यो वाली हमक बंद करके बाहर आइएगा चौधरी नहीं ना बैठेगा क्या सरप्राइज है मेरे लिए पापा बेटा सरप्राइज नहीं है सरप्राइज फिर मेरे डॉक्टर नहीं कहता अब आप आहिस्ता आहिस्ता आंखें खोले बस एन जी ताया पो हुए यार क्यों तो सुन गया भाव जो बच्ची ने चौधरी यार भी दे रमलिया चौधरी एक ना मखन खो के भी देखी दिया गर्म सब कोई का मुल्ला ए मेरा प्यो है आकर मान दे रहा है खास नहीं तो चौधरी यार बैठी ए बेटा देखो जरा इधर ओ संगा रे चौधरी एक चीख सी वो भी कढ़ाती मैं पता नहीं अगले दिन मेरी खाई सी न्यू खान मुसलमान फ्रंट ते बैठे ड्राइवर ने कट मारे कहिंदा ला इलाहा इल्लल्लाह छोटा मुंह कट्ठा ला के वेखो ना लगता घोड़े का बच्चा सह लैन लिया टिकट च दो मजे घोड़े का बच्चा भी वेखो दमे वाली कुत्ती भी वेखो चौधरी ने मुखौल करनी है कमलिया आ जो पा के भूए हो ना पिंड च तो लाई उसने तेन कर ले वैसे अपनी ईमानदारी ने दसता है तेरा उसने कैंची ने की तलक खाली चौधरी का क्या कर चंगड़ चौधरी डैडी की हो गया चौधरी ने चौधरी जरा इंज हों जरा सिर सुट दे चौधरी ਜੇ ਕਿਸੇ ਨੇ ਮਾਣ ਨਾਲ ਬੰਦਾ ਕਹਿ ਦਿੰਦਾ ਕਿ ਮੈਂ ਚੌਧਰੀ ਆ ਬੰਦਾ ਮਾਣ ਹੀ ਰੱਖ ਲੈਂਦਾ ਮਗਰ ਜੇ ਮਾਣ ਨਾਲ ਆ ਹੀ ਗਿਆ ਤੇ ਮੈਂ ਚੌਧਰੀ ਆ ਬੰਦਾ ਕਹਿੰਦਾ ਕੋਈ ਨਹੀਂ ਆ ਚੌਧਰੀ ਬਹਿ ਜਾ ਤੂੰ ਤੁਹਾਡੇ ਪੈਸੇ ਖਰਚੋ ਮੈਂ ਚੌਧਰੀ ਆ ਕੇ ਤੇ ਉਹ ਮਰ ਗਿਆ ਸਿਰ ਤੋਂ ਬੇਬੇ ਮੈਂ ਦੂਸਰਾ ਹੱਕ ਨਿਕਾਹ ਕਰ ਲਿਆ ਆਪਾਂ ਚੌਧਰੀ ਹੋ ਗਿਆ ਬਸ ਤੇ ਉਹ ਮਰਿਆ ਤੇ ਚੌਧਰੀ ਹੋ ਗਿਆ ਇਹੋ ਜਿਹੀਆਂ ਗੱਲਾਂ ਨਾ ਕਰ ਆਪਾਂ ਮੈਨੂੰ ਹਾਸਾ ਆਉਣ ਦਿਆ ਨਿਕਾ ਵੀਰ ਸੀ ਮੇਰਾ ਬੜਾ ਅਥਰਾ ਸੀ माण सी बड़ा वो खुसरा निकल आया घुम्यारा मुंडा कट के लै गया मेरी लड़ाई हो गई घुम्यारा मैं कट डांगा लिया माफिया तो मैंने घुम्यार लड़ गया
ਜਿਹੜੇ ਲੋਕ ਇੱਕਦਮ ਆਵੇ ਮੰਗਣ ਨਾ ਉਹਨਾਂ ਦੇ ਦਿਲ ਵਿੱਚ ਜ਼ਰੂਰ ਕੋਈ ਮੈਲ ਹੁੰਦਾ ਹੈ ਇਹੋ
ਦੇ ਲੋਕਾਂ ਦੇ ਕੋਲ ਤੇ ਮੈਂ ਖਲੋਣਾ ਵੀ ਪਸੰਦ ਨਹੀਂ ਕਰਦੀ। ਖਲੋਣਾ ਵੀ ਤੇਰੇ ਮੈਂ ਕੱਢ ਕੇ ਮਖਰੇ ਅਸੀਂ ਤੇਰੇ ਪਿੱਛੇ ਹੀ ਜਾ। ਲੈਲਾ ਮੈਂ ਮਜਨੂੰ ਤੇਰਾ ਮਜਨੂੰ ਮੈਂ ਹੀ ਵਾਲ ਬਣ ਕੇ ਤੇਰੇ ਮੈਂ ਪੱਟ ਦੇ ਖਵਾ ਵੀ ਖਵਾਣੇ ਨਹੀਂ। ਪੱਟ ਦੇ ਖਵਾ? ਹਾਂ ਅੱਛਾ ਜੀ। ਕਿੱਥੇ ਲਈ? ਅੰਦਰੋਂ ਤੇਜ਼ ਹੀ ਛੁਰੀ ਲੈਣ। ਮੇਰੇ ਪੱਟ ਦੇ ਕੋ ਖਾਈ? ਹਾਂ। ਤੇਰੇ ਮੂੰਹ 'ਚ ਵਾਲ ਆ ਗਏ ਕੌਣ ਜ਼ਿੰਮੇਵਾਰੀ? ਮੈਂ ਤੈਨੂੰ ਨਗਦ ਲਿਆ ਕੇ ਦੇਵਾਂਗਾ। ਤੇਰੀ ਖਾਤਰ ਮੈਂ ਪੱਥਰ ਖਾਵਾਂਗਾ, ਸਟੋਨ ਖਾਵਾਂਗਾ, ਮਜਨੂੰ ਬਣ ਜਾਵਾਂਗਾ। ਤੂੰ ਮਜਨੂੰ ਹੈਂ? ਯੈਸ, ਆ ਹਾਂ ਮਜਨੂੰ ਹਾਂ। ਪੱਥਰ ਖਾਏਗਾ? ਖਾਵਾਂਗਾ। ਤੂੰ? ਹਾਂ ਜੀ। ਇਹਨੇ ਤੁਹਾਨੂੰ ਬਾਕੀ ਆਸ਼ਕਾਂ ਦੀਆਂ ਕਹਾਣੀਆਂ ਸੁਣਾਈਆਂ ਹੋਣਗੀਆਂ। ਹਾਂ। ਮੈਂ ਲੈਲਾ ਮਜਨੂੰ ਯਾਦ ਕੀਤੀ, ਮੈਂ ਸੁਣਾਣੀ ਹੈ। ਅੱਛਾ। ਡਰਾਈਵਰ ਪੇਸ਼ਾ, ਇੱਕ ਪੈਂਚਰ ਲਵਾ ਕੇ ਤਿੰਨਾਂ ਪੈਂਚਰਾਂ ਦੇ ਪੈਸੇ ਲੈਣ ਵਾਲੇ ਹੋ। ਤਾਂ ਸਾਡੀ ਮਰਜ਼ੀ ਤੋਂ ਬਗੈਰ ਮੋਬਾਈਲ ਬਦਲਵਾਉਣ ਵਾਲੇ ਹੋ। ਓਏ ਮਾਲਕ ਨੂੰ ਪਿਛਲੀ ਸੀਟ ਤੇ ਬਿਠਾ ਕੇ ਤੇਜ਼ ਗੱਡੀ ਚਲਾ ਕੇ ਅੱਲਾ ਅੱਲਾ ਯਾਦ ਕਰਾਉਣ ਵਾਲਿਓ। ਤੇਰੀ ਇਹ ਜੁਰਤ ਕਿ ਤੂੰ ਸਿੱਖੇ ਸੀ ਆਖਰ ਕਿਉਂ ਤੇ ਤੂੰ ਰੱਖੇ ਹੈ? ਬਸ ਬਸ ਸਾਹਿਬ ਜੀ, ਕੀ ਹੋਇਆ? ਜਿਹੜੇ ਲੋਕ ਆਪਣੇ ਮੁਲਾਜ਼ਮਾਂ ਦੀ ਬੇਇੱਜ਼ਤੀ ਕਰਨ ਨਾ, ਉਹ ਮੈਨੂੰ ਜ਼ਰਾ ਨਹੀਂ ਚੰਗੇ ਲੱਗਦੇ, ਤੇ ਜਿਹੜੇ ਲੋਕ ਆਪਣੇ ਮੁਲਾਜ਼ਮਾਂ ਦੀ ਇੱਜ਼ਤ ਕਰਦੇ ਨੇ, ਉਹ ਮੈਨੂੰ ਬੜੇ ਚੰਗੇ ਲੱਗਦੇ। ਖਾ ਗਈ ਨਾ ਚੱਕਰ, ਉਹ ਮੈਂ ਤਾਂ ਕਦੀ ਨੂੰ ਡਰਾਈਵਰ ਸਮਝੇ ਨਹੀਂ, ਮੈਂ ਤੈਨੂੰ ਆਪਣਾ ਭਣਵਈਆ ਸਮਝਦਾ ਵਾਂ। ਵਾਹ ਡਰਾਈਵਰ, ਮੇਰਾ ਪਿਆਰਾ ਡਰਾਈਵਰ, ਮੇਰਾ ਪਿਆਰਾ ਡਰਾਈਵਰ, ਮੇਰਾ ਪਿਆਰਾ ਡਰਾਈਵਰ, ਮੇਰਾ ਪਿਆਰਾ ਡਰਾਈਵਰ, ਤੂੰ ਬੇਗੈਰਤਾ ਮੈਨੂੰ ਡੀਜ਼ਲ ਵਾਲੀਆਂ ਚੁੰਮੀਆਂ ਦੇਣ ਦੀ। ਬੈਠ ਬੈਠ ਬੈਠ, ਉੱਠ ਗਿਆ। ਹੋਇਆ ਕੀ? ਹੋਇਆ ਕਿਉਂ ਮਾਰਦੇ ਪਏ? ਗੱਡੀ ਕੱਟ ਕੱਟ ਕੇ ਮੋੜ ਮੋੜ ਕੇ ਤੇ ਜ਼ਰਾ ਬਾਸ ਥੱਕ ਗਏ ਨੇ। ਮੈਂ ਤੇਰੀ ਬੜੀ ਖਿਦਮਤ ਕਰਾਂਗਾ। ਹੈ ਸਮਝ ਗਿਆ? ਹਾਏ ਖਾਮੇ ਦੇਸ ਓ ਬ੍ਰੇਕਾਂ ਲਗਾ ਲਗਾ ਕੇ ਨੇ ਖਲੀਆਂ ਪੈ ਗਈਆਂ ਨੇ। ਕਲੱਚ ਦਬਾਉਂਦਾ ਰਹਿੰਦਾ ਨਾ, ਵੇਖੋ ਕਲੱਚੀ ਫਸੀ। ਮੈਂ ਦੀ ਕਲੱਚੀ ਕੱਢ ਰਿਹਾ ਮੇਰਾ ਝਾੜੂ ਮੈਂ। ਕਬਰ ਦੇ ਹਿਸਾਬ ਚੋਂ ਕੋਈ ਨੀ ਬਚਾ ਸਕਦਾ, ਉੱਥੇ ਹਰ ਬੰਦੇ ਨੂੰ ਆਪਣਾ ਆਪਣਾ ਹਿਸਾਬ ਦੇਣਾ ਹੀ ਪੈਣਾ। ਹਾਂ ਸਹੀ ਗੱਲ ਆ, ਉਹਦੇ ਹਿਸਾਬ ਤੋਂ ਕੋਈ ਨੀ ਬਚ ਸਕਦਾ। ਹਾਂ ਮੇਰਾ ਆਪਾ ਜਿਹੜਾ ਨਾ, ਓਏ ਹੋਏ ਹੋਏ, ਬੜਾ ਗੁਨਾਹਗਾਰ ਆਦਮੀ, ਬਹੁਤ ਗੁਨਾਹਗਾਰ। ਹੋਰ ਬੰਦੇ ਮਰਦੇ ਆ ਤੇ ਫਰਿਸ਼ਤੇ ਬੰਦਿਆਂ ਨੇ ਜਾਣ ਤੋਂ ਬਾਅਦ ਹਿਸਾਬ ਲੈਣ ਆਉਂਦੇ ਆ ਨਾ, ਮੇਰੇ ਆਪੇ ਨਾਲ ਇੰਜ ਨਹੀਂ ਹੋਣੀ। ਕੀ ਹੋਣਾ? ਫਰਿਸ਼ਤਿਆਂ ਨੇ ਦਫਨਾਉਣ ਤੋਂ ਪਹਿਲੇ ਕਬਰ 'ਚ ਖਲੋਤੇ ਹੋਣਾ ਵੀ ਇਹਨੂੰ ਇੱਕ ਵਾਰੀ ਸਾਡੇ ਹੱਥ ਫੜਾਓ। ਸਹੀ ਹੈ, ਸਹੀ ਗੱਲ ਹੈ। ਉਹ ਤੇਰੇ ਰੁਪਈਏ ਰੂਹਾਂ ਜਾਣ ਦੁਨੀਆਂ ਤੋਂ ਤੇ ਕਿੱਡੇ ਮਜ਼ੇ ਆਉਣ, ਕਬਰਸਤਾਨ ਲੈ ਕੇ ਜਾਣ ਜਨਾਜ਼ਾ ਤੇ ਅੱਧੇ ਮੁਰਦੇ ਉੱਠ ਕੇ ਬਹਿ ਜਾਣੇ। ਇੱਧਰ ਲਿਆਓ ਭਾਜੀ, ਇੱਧਰ ਮੇਰੇ ਵਾਲੀ ਕਬਰ 'ਚ ਦੱਬ ਦਿਓ। ਇੱਥੇ ਕਈਆਂ ਨੇ ਵਿੱਚੋਂ ਕਹਿਣਾ ਇੱਧਰ ਲਿਆਓ ਭਾਜੀ, ਮੈਂ ਕੂਲਰ ਲਵਾਇਆ ਜੀ, ਇੱਥੇ ਲਿਆਓ। ਤੁਸੀਂ ਕੌਣ ਹੋ ਜੀ? ਮੈਂ ਮੈਂ ਚੌਧਰੀ ਆ। ਦੱਸ ਖਾ ਕਹਿੰਦੀ ਕੌਣ ਜੀ, ਤੇ ਨਜ਼ਰ ਨਹੀਂ ਆਉਣ ਡਿਆ ਜਾ? ਚੌਧਰੀ ਹੋ? ਲੈ ਹੋਰ ਨਹੀਂ, ਫੇਰ ਤੇ ਪਿੰਜ ਤੁਹਾਡੀ ਬੜੀ ਇੱਜ਼ਤ ਹੋਏਗੀ। ਤੇ ਹੋਰ ਕੀ, ਮੈਨੂੰ ਛਿੱਤਰ ਪੈਂਦੇ ਹੁੰਦੇ ਹੋ ਫੇਰ। ਯਾਰ ਕੌਣ ਲੋਕ ਆ, ਇਹਨਾਂ ਨੂੰ ਪਤਾ ਨਹੀਂ ਵੀ ਚੌਧਰੀਆਂ ਦੀ ਇੱਜ਼ਤ ਹੁੰਦੀ ਆ ਉੱਥੇ? ਚੌਧਰੀਆਂ ਦੀ ਮੇਰੀ ਤੇ ਇੰਨੀ ਇੱਜ਼ਤ ਆ, ਇੰਨੀ ਇੱਜ਼ਤ ਆ, ਕਿਸੇ ਦੇ ਘਰ ਮੇਰਾ ਕੁੱਤਾ ਵੀ ਚਲਾ ਜਾਵੇ ਅਗਲੇ ਕਹਿੰਦੇ ਚੌਧਰੀ ਆਪ ਆ ਗਿਆ ਬਈ। ਆਹ ਵਾਹ ਵਾਹ ਵਾਹ। ਹੈ ਚੌਧਰੀ ਸਾਹਿਬ, ਤੁਹਾਡੀਆਂ ਜ਼ਮੀਨਾਂ ਕਿੱਥੇ ਨੇ? ਕਹਿੰਦੀ ਜ਼ਮੀਨਾਂ ਕਿੱਥੇ ਆ? ਉਹ ਕੋਈ ਇੱਕ ਜਗ੍ਹਾ ਤੇ ਜ਼ਮੀਨਾਂ ਹੋਣ ਤੇ ਫੇਰ ਤੈਨੂੰ ਦੱਸੀਏ। ਅੱਛਾ, ਓਏ ਲਾਹੌਰ ਜੱਲੋ ਪਾਰਕ ਵੇਖਿਆ? ਹਾਂ ਜੀ ਹਾਂ ਵੇਖੇ। ਕਿੱਥੇ ਗਿਆ? ਮੈਨੂੰ ਵੀ ਲੈ ਚੱਲੋ ਜਰਾ। ਉਹ ਮੇਰੇ ਅੱਬੇ ਨੇ ਕਿਹਾ ਸੀ ਨਾ ਵੀ ਉੱਥੇ ਜ਼ਮੀਨਾਂ ਤੇਰੀਆਂ ਵੀ ਆ। ਬਾਕੀ ਪਿੰਡ ਦੇ ਵਿੱਚ ਬੜੇ ਡਰਦੇ ਆ ਲੋਕੀ ਨੇ, ਸਭ ਡਰਦੇ ਨੇ। ਓਏ ਹੋਏ, ਮੈਂ ਕਹਿੰਦਾ ਜਿਸ ਮਹੱਲੇ 'ਚੋਂ ਮੈਂ ਲੰਘਣਾ ਹੋਵੇ ਕੁੱਤਾ ਨਹੀਂ ਖਲੋਂਦਾ, ਕੁੱਤਾ। ਓਏ ਹੋਏ, ਇੰਨੀ ਦਹਿਸ਼ਤ ਨਹੀਂ? ਉਹ ਕਹਿੰਦਾ ਐਵੇਂ ਟਾਈਮ ਹੀ ਜਾਇਆ ਹੋਣਾ ਦਾ ਫਾਕਰਾ ਹੋਇਆ, ਐਵੇਂ ਚੌਧਰੀ ਨੇ ਐਵੇਂ ਚਪੇੜਾਂ 'ਚ ਬੂੜਾ ਮਾਰਨ ਲੱਗ ਜਾਣੀ ਹੈ। ਬਾ ਇੱਕ ਵਾਰੀ ਮੈਂ ਪਿੰਡੋਂ ਬਾਹਰ ਜਾਣ ਡਿਆ ਸੀ। ਅੱਛਾ। ਓਏ ਹੋਏ ਹੋਏ ਹੋਏ, ਕੀ ਵਾਕਿਆ ਸੁਣਾਉਣ ਲੱਗਿਆ। ਮੈਂ ਪਿੰਡੋਂ ਮੈਂ ਬਾਹਰ ਨਿਕਲਿਆ, 6 ਡਾਕੂ ਇਕੱਠੇ ਸੀ। ਹਾਂ, ਡਾਂਗਾ ਫੜੀਆਂ। ਓਏ ਹੋਏ, ਉਹ ਮੇਰੇ ਵੱਲ ਵੇਖਣ ਤੇ ਮੈਂ ਕੋ ਹਸਾਂ। ਤੁਸੀਂ ਹਸੇ? ਬੜੇ ਬਹਾਦਰ ਹੋ ਤੁਸੀਂ। ਮੈਂ ਕਿਹਾ ਆ ਜਾ ਵੀ ਇਧਰ ਆ ਜਾ। ਕਿਹਨ ਦਾ? ਹਾਂ ਬਾਵੇ ਮਾਰਿਆ ਕੇ ਰੱਜ ਰੱਜ ਕੇ ਤੁਸੀਂ ਉਹਨਾਂ ਨੇ
दस कहती तुम इंज कह मैं उन्होंने भणवैया वा मेरी इज्जत कर गए वो छे जने मैं कला मैंने तो नहीं लाइनी सी पर मैं बिगड़ गया रोटी छड़ के जाएगा तो फिर ही गल बननी तेरे को हिसाब लेना तेन पहले दसना पाऊगा कि मैं अरबपति कदों बनना सही सी दस दे मेन कह मेन भी अपने ग्रुप च रख लो रख लो नहीं शनाख्त कार्ड नहीं ना बनिया एवं नहीं ना जिम्मेदारी लैनी चाहिए तो मेरे जिन्ना ने मैंने दसिया तू अरबपति बन जाएगा कदों तक बनागा मैं तू बस तीन चार दिन बन जाएगा तीन चार यानी कि सात दिन वह फल लो इन जरा दो दिन बन जाएगा दो दिन चल मैं तेरे कहने ते दो दिन इंतजार कर लेना पर उदो तक मेरे चिन्ह तेरे नाल रहे नहीं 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 अपने चिन्ह पे नाल लेके जा नहीं नहीं तेरे नाल रहणगे तेरे नाल प्यार दीयां गल्लां करनगे केड़ियां गल्लां ले तैनू हर गल दसणगे तैनू मैच दे रेट दसणगे छे फस गई है छीमो जी मैं सोच रहा तुम एक तोहफा दिता जाए तोहफा जरा साल बाद नहीं देता छोटा जिहा गुपलू जिहा प्यारा जिहा ब्याह तो बाद जिहड़ा हुंदा है ब्याह तो बाद हां तानू इस घर दी मालकन बनाउण दा सोच रहा इस घर दी मालकन हां मैं हां ते इस घर दी असल मालकन ओए इस घर दी मालकन असल परे करो नु वड्डी मालकन लई फिरण डई है ओनु ते होर साल बाद मुछा निकलानी है मैं ते सोच रहा ओनु पाटी चौक दे बाहर ना
जिन तेनू सैक्सी मुजरा वहां दे तू निका मारी जा रही है बेकदरी ये जहान दी है करा ला बाद मीटर पीछे करा ला जो
ਉਦੋਂ ਬੰਦਾ ਨਾ ਮਿਲਿਆ ਮੈਂ ਤੇ ਮਾਰਿਆ ਗਿਆ ਤੇਰਾ ਪਿਓ ਪਿਓ ਕਾਰੀਗਰ ਇਸ ਕੰਮ ਮੈਂ ਸ਼ਾਦੀ ਨਹੀਂ ਕਰੂੰਗਾ ਤੂੰ ਸ਼ਾਦੀ ਕਰੋਗੇ ਸਮਿਆ ਸੇ ਮੈਂ ਕਹਿ ਰਿਹਾ ਮੈਂ ਸ਼ਾਦੀ ਨਹੀਂ ਕਰੂੰਗਾ ਮੈਂ ਆਪਣੀ ਅੱਜ ਕਿਉਂ ਨਹੀਂ ਸ਼ਾਦੀ ਕਰੇਗਾ ਕੋਈ ਐਸੀ ਗੱਲ ਹੈ ਤੇ ਮੈਨੂੰ ਸਾਫ਼ ਸਾਫ਼ ਦੱਸ ਨੋ ਨੋ ਕੋਈ ਐਸੀ ਬਾਤ ਨਹੀਂ ਮੈਂ ਸ਼ਾਦੀ ਨਹੀਂ ਕਰੂੰਗਾ ਇਸ ਲਈ ਨਹੀਂ ਕਰੂੰਗਾ ਮਿਹਰਬਾਨ ਕਦਰਦਾਨ ਸੱਪਾਂ ਦੇ ਪੁੱਤ ਜਿਹੜੀ ਮਰਦੇ ਪਵਚੂ ਲਈ ਤੇ ਪਈਏ ਜਿਸ ਤੇ ਕਿ ਦੂਰ ਨਾ ਬਣਨਗੇ ਸੜਕ ਤੇ ਆਈਏ ਮਿਹਰਬਾਨ ਸੜਕ ਸੜਕ ਘੁੰਮਦਾ ਪੰਕ ਚਲੀ ਜਲਦੀ ਕਮਰ ਮੇ ਦਰਦ ਹੁੰਦੀ ਹੈ ਭੜੇ ਕੰਮ ਛੱਡ ਦਿਓ ਅੱਛਾ ਸਹੀ ਕਹਿੰਦਾ ਮੈਨੂੰ ਇੰਜ ਹੀ ਆਰਾਮ ਆਇਆ ਜੀ ਚਾਹੇ ਚਾਹੇ ਮਤ ਪੀਓ ਸਿਗਰਟ ਮਤ ਪੀਓ ਕਿਉਂਕਿ ਸਿਗਰਟ ਪੀਣੇ ਵਾਲਾ ਕਦੀ ਬੂੜਾ ਨਹੀਂ ਹੁੰਦਾ ਉਹ ਜਵਾਨੀ 'ਚ ਮਰ ਜਾਂਦਾ ਨੇ मैं जिस लड़की से शादी करूंगा वो मेरे जिंदगी में आ चुकी है कौन है धीरे धीरे पहले मेरे दिल में उतरी फिर मेरे जहन में फिर मेरे घर में उतरी जब वो लड़की मेरे सामने आती है मेरा भी दिल जलता है आप अपने दिल थाम लीजिए अपनी अपनी जेबें संभाल लीजिए क्योंकि मजमे का मामला है कुछ तराशी न कर जाए आप अपने हाथ थाम लीजिए वो लड़की आ मैं बताऊंगा कौन है जिससे मैं शादी करना चाहता हूँ वो कोई और नहीं वो दूर नहीं वो लड़की इस घर की नौकरानी ਹਾਂ
ਉਹਨੂੰ ਪੁੱਛਾਂਗੇ ਜੀ ਪੀਸੀ ਨੂੰ ਕਿਹੜਾ ਰਸਤਾ ਜਾਂਦਾ। ਪੀਸੀ ਚ ਘਰਾਂ ਲੱਗਣੀ ਪੀਸੀ ਉਹ ਤੂੰ ਮੈਂ ਇੱਕ ਦਿਨ 100 ਦੀ ਰੋਟੀ ਖਾਇਆ ਹਾਏ ਮੈਂ ਪੈਸੇ ਮੈਂ ਜਾ ਕੇ ਆਰਡਰ ਦਿੱਤਾ ਬਿੱਲ ਬਣ ਗਿਆ 20,000 ਮੈਂ ਕਿਹਾ ਜੀ ਹੈ ਨਹੀਂ ਜੋ ਕਰਨਾ ਕਰ ਲਓ ਉਹਨਾਂ ਥਾਣੇ ਦੇ ਤਾਂ ਉੱਥੇ ਮੈਂ 100 ਦੇ ਕੇ ਆ ਗਿਆ ਜੀ ਇਸ ਗੱਲ ਦਾ ਉਹਨਾਂ ਨਾਲ ਤਾਂ ਇਹਨਾਂ ਤੱਲਕ ਮੈਂ ਤਾਂ ਪੱਕਾ ਬੜਾ ਫਰੋਡੀਏ ਤੂੰ ਬੜਾ ਫਰੋਡੀਏ ਜੇ ਮੇਰਾ ਵਿਆਹ ਹੋ ਗਿਆ ਤੇਰਾ ਤੇ ਸਲਾਮੀ ਭਲਾ ਕੀ ਕਰਨੀ ਕੀ 2000 ਤੋਂ ਘੱਟ ਇੱਕ ਰੁਪਈਆ ਨਹੀਂ ਲੈਣਾ 2000 ਜੀ ਮੈਂ 2 ਕਰ ਦਿੱਤਾ ਇਹੋ ਹੀ ਗਈ ਜਾਣਾ ਕੋਈ ਬੰਦਾ ਕਹੇ ਤੇਰੇ ਖਾਮਨ ਦਾ ਦੋਸਤ ਆ 500 ਘੱਟ ਕਰ ਲੋ ਕਹਿਣਾ ਜੀ ਉਹਦੀ ਚਿੱਠ ਲਿਆਓ ਮਹਿੰਗਾਈ ਬੜੀ ਹੋ ਗਈ ਦਰਵੇਸ਼ਾ ਤੁਸੀਂ ਹੱਸਦੇ ਹੋ ਤਾਂ ਲੱਗਦਾ ਨੀਲਾ ਗੁੰਮਤ ਸੰਡਿਆ ਬੜਾ ਮਰਨੀ ਆ ਮੈਂ ਛੇਤੀ ਸੌਂ ਜਾਣਾ ਮਰ ਗਈ ਮੇਰਾ ਵਿਆਹ ਨਹੀਂ ਮੇਰਾ ਵਿਆਹ ਤੇਰਾ ਹਕੀਕਾ ਕਰ ਲੈਣਾ ਮੈਂ ਤਵਿਆਂ ਫਿਲਮਾਂ ਚ ਮੱਝਾਂ ਚੁੱਕ ਕੇ ਦੌੜਨ ਵਾਲਾ ਤੁਹਾਨੂੰ ਅੱਜ ਤੱਕ ਚੁੱਕ ਕੇ ਦੌੜੇ ਨਹੀਂ ਇਕੱਲੇ ਬੰਦੇ ਕੋਲ ਚੁੱਕੀ ਵੀ ਨਹੀਂ ਜਾਂਦੀ ਜਿੱਡਾ ਤੇਰਾ ਮੂੰਹ ਹੈ ਤੂੰ ਇੱਕ ਲੜੀ ਵਾਲਾ ਸੇਰਾ ਬਣਾ ਜਿੱਡਾ ਤੇਰਾ ਮੂੰਹ ਹੈ ਤੂੰ ਵੀ ਸੇਰਾ ਨਾਲ ਆ ਸੰਗਲ ਨਮਕਾ ਓਏ ਜਿਮਨਾਸਟਿਕ ਕਰਨ ਵਾਲੀ ਕੁੱਤੀ ਓਏ ਲਾ ਆ ਇਹ ਕੀ ਕਰ ਰਿਹਾ ਤੂੰ ਜੰਜ ਵਾਪਸ ਜਾਏਗੀ ਚੁਦਰਾਨੀ ਕਿਉਂਕਿ ਕੁੜੀ ਦਾ ਮਾਮਾ ਸਾਰਾ ਨਹੀਂ ਮੰਨਿਆ ਤੂੰ ਲੱਗ ਕਿਸ ਖੁਸ਼ੀ ਵਿੱਚ ਸੇਰਾ ਲਗਾਇਆ ਓਏ ਖੁਸ਼ੀ ਕਾਦੀ ਮੈਂ ਤੁਹਾਨੂੰ ਦੱਸਦੇ ਆ ਕੀ ਮੈਂ ਇਹਦੇ ਨਾਲ ਵਿਆਹ ਕਰਨਾ ਜੀ ਬਸ ਉਹ ਖਾਤੂ ਜਾਣ ਦੇ ਘਰ ਚ ਜਵਾਨ ਤੇਰੀ ਧੀ ਫਿਰਨ ਡਈ ਆ ਕਿ ਕਿਸੋ ਹੈ ਉਹ ਅੰਦਰ ਸੀਮੀ ਹੀ ਤਮੀ ਤੈਨੂੰ ਸ਼ਰਮ ਨਹੀਂ ਆਉਂਦੀ ਖਾਤੂ ਇਸ ਦੌਰ ਤੇ ਵਿਆਹ ਕਰ ਹੈ ਕਰ ਬੁਢਾਪੇ ਵਿੱਚ ਸ਼ਰਮ ਨਾ ਆਵੇ ਅੱਲਾ ਮੇਰੀ ਬਾਗ ਅੱਲਾ ਦੇ ਬਾਗ ਨਹੀਂ ਆਣਾ ਇਹਨੂੰ ਪੈ ਜਾ ਹੁਸ਼ ਆ ਜਾ ਤਮੀ ਮੇਰੇ ਕਾ ਜੀ ਬਚੋ ਸ਼ਾਦੀ ਹੋ ਗਈ ਤਾਂ ਤੇਰੇ ਹੋ ਗਈ ਛੀਮੋ ਕੇ ਸਾਥ ਨਹੀਂ ਮੰਮੀ ਨੇ ਆਪਣਾ ਫੈਸਲਾ ਵਾਪਸ ਲੈ ਲਈ ਜੇ ਮੰਮੀ ਕਿ ਆ ਗਿਆ ਤਾਰਕ ਅਜ਼ੀਜ਼ ਦਾ ਸਾਲਾ ਨਹੀਂ ਮੰਮੀ ਨਹੀਂ ਆਪਣਾ ਫੈਸਲਾ ਵਾਪਸ ਲੀਜੀਏ ਔਰ ਇਹ ਕੂਲਰ ਆਪਕਾ ਹੁਆ ਅਕਤਵੀ ਤੂੰ ਮੈਂ ਬਗੈਰਤ ਇਨਸਾਨ ਹੋ ਜਿਸੇ ਬਾਤੇ ਬਿਨਾਂ ਕੇ ਸਵਾਲ ਕੁਛ ਨਹੀਂ ਆ ਰਿਹਾ ਮੈਂ ਬਗੈਰਤ ਨਾ ਕੋਈ ਅਮੰਗ ਹੈ ਨਾ ਕੋਈ ਤਰੰਗ ਮੈਂ ਬਗੈਰਤ ਤੂੰ ਇੱਥੇ ਨਾਜ਼ਮ ਲਗਾ ਤੂੰ ਸਾਡੇ ਨਾਲ ਖਲੋਤਾ ਕੋਈ ਕੰਮ ਕਰਨ ਨਹੀਂ ਆ ਉਹ ਜੀ ਸੁਣ ਲੋ ਨਾਨ ਸਟਾਪ ਦਾ ਹਾਂ ਬਤਾਈਏ ਕੀ ਹੈ ਆਪ ਕੀ ਚਾਹਤੇ ਹੋ ਮੈਂ ਸ਼ਾਦੀ ਕਰੂੰਗਾ ਤੋ ਇਸ ਘਰ ਕੀ ਨੁਕਰਾਨੀ ਸੇ ਕਰੂੰਗਾ ਮੇਰਾ ਕਲੋਸ ਬੰਤਰਾ ਤੁਮ ਲੋਗ ਪਾਗਲ ਬਣੇ ਹੋ ਆ ਗਿਆ ਜਿੰਨੇ ਮੇਰੇ ਵਿਆਹ ਦੇ ਪੈਸੇ ਲੁੱਟਣੇ ਨੇ ਔਰ ਇਹਨੇ ਭੱਜ ਕੇ ਜਾਣਾ ਓਏ ਐਡੀ ਨਾਲੀ ਮੇਰੀ ਜੇ ਔਰ ਇਹਨੇ ਘਬਰਾ ਕੇ ਨਾਲੀ ਤੋਂ ਕੱਢ ਕੇ ਮੂੰਹ 'ਚ ਪਾਈ ਜਾਣੇ ਚਾਚੀ ਮੈਨੂੰ ਦੇ ਗੱਲ ਕਰ ਮੈਂ ਜੇਠਿਆ ਤੇਰਾ ਤੇ ਸਾਲ ਚ 12 ਮਹੀਨੇ ਹੁੰਦੇ ਤੇ ਇੱਕ ਮਹੀਨਾ ਜੇਠ ਦਾ ਵੀ ਹੁੰਦਾ ਹੀ
मैं क्या कुड़मनी है जरा एंजॉय कर लो आराम से खाना पीना
कुछ नहीं होया। क्यों नहीं खाना तू मामा लगना रोटी खानी नहीं बकरा लैन चला गया कहना कि 3500 कहना 500 घट कर लो भावे पूछल फट लो बकवास कर रहा मैं बकवास कर रहा तू तो इतना सबक देने आया कोई ऐसी गल नहीं ऐसी अच्छे मुत ढोल वाला डिग पेना पिछे दावा किया मूह वेखो लगता नहीं अच्छा ये आपका बेटा है उर्दू ना बोलो तुझे सादा नहीं चंगे लगते जिथे छे सत कुत्ते सुते होने एवं वेख के अब्बा जी किथे पै रहे ਕਰ ਲਿਆ ਕਰ ਲਿਆ ਸੀ 200 ਵੱਧ ਦੇ ਕੇ ਆਇਆ ਸਾਂ ਹੁਣ ਵੀ ਕਹਿੰਦੇ 200 ਕਿਸੇ ਦਾ ਅੱਬਾ ਮੇਰਾ ਤੂੰ ਅੱਛਾ
मारा रीजनेबल आदमी पच के बच्चियां फड़ लिया पच के पैन रक्षा करा लो। अच्छा ये हो जाए बंदे फौत की ते भी चित्र खा लें तो नहीं भी जाते हैं तो लाने नहीं आए भी चलो मिठो और आ जा मैं ना तेन कुतकतारियां कटने लगे मैं क्या गाना लंबा हो गया इन्हें भी तोड़ दिए। टोपी कद नी पाई है भाई तू मैं तेरी भैन की सालगिरह ते नाता पढ़ना है मेरे नाल ज्यादती हुई मैं ब्याह नहीं कराना चाहता मेरे नाल पाजी ज्यादती हुई क्यों रो रहे हैं बेवकूफ कड़ी गुल्ली दे मुंह वाले मेरे नाल ज्यादती हो गई इधर क्या मुंडा ओए बेदे तेरी शगना दी रात है कादी शगना दी मैं तो फूड़ी चुकी फिर ले ना तेनु की तमीज है तू बच्चा तेनु की पता है शगना दी रात किनु कहंदे कल कल दे कर एक किस कंजर दी खुल गई है
ਬੇਬੇ ਕਾਲੀ ਸੀ ਕਹਿੰਦਾ ਬਾਕੀ ਹੋ ਗਏ ਬੇਬੇ ਜੀ ਐ ਤੇ ਆਪਾਂ ਹੁਣ ਤੂੰ ਗੱਲ ਕਰਨਾ ਗਾਇਆ ਚੌਧਰੀ ਰੱਖ ਗਿਆ ਆਪਾਂ ਕਰ ਕਮਲਾ ਹੀ ਹੋ ਗਿਆ ਆਪਾਂ ਦੇ ਕੋਲ ਖਲੋ ਗਏ जाने मन करते करते सोच चुंगलियां दे लें जिहड़ियां मैं उंगलां दित्तियां सी पिछले जुमे ओह सोच सी सोच सी तो मैनू करंट क्यों नहीं पिया जे सोच नहीं सी तो मेरे हाथ क्यों नहीं धोए अच्छा गल सुन असी चले विआह कराउण अच्छा जे मैं गुआच गया ना तो इधर थाने थोड़े रिपोर्ट ना कराई गंगा राम अस्पताल एमरजेंसी से पता कर ले तू मेरा भलैया बन जा तेनू ठंड पै रही डुब के मर जा बुढ़ी तेरी इतने नचन दी आप उठे बैठा शहरियों आप पेंडुओ मन
ਮੰਜੀ ਡੇਰੇ ਤੇ ਬੁੱਢੀ ਘਰ ਇਹਨਾਂ ਦਾ ਟੈਲੀਫੋਨ ਹੈ ਪੇਂਡੂਆਂ ਦਾ ਇੱਕ ਜਣਾ ਛੱਪੜੋ ਉੱਧਰ ਇੱਕ ਜਣਾ ਇੱਧਰ ਉਹ ਮਾਜਾ ਮਾਜਾ ਉਹ ਵੀ ਅੱਗੋਂ ਕਹਿੰਦੇ ਨੇ ਉਹ ਮਿਲ ਗਿਆ बस मैंने सतरा करी सुनी अपनी क्या है तेरा क्यों आ मैं तुमसे आखिरी बात करूंगी एक बारी बात हुई दो बारी बात हुई तुम तो नहीं करना इतने बातें कर दी थकड़ ही नहीं रही की क्या यार वो मेरे हाथ में दड़ाई है मैं कंडी रोटी मारो वो मैं नहीं पकाऊंगी यार कोई काम नहीं करते हम इसने कहा इसने कहा और मैंने सुना रामू लाला शी इज माय फ्रेंड मैं उसको मेरे साथ चलेंगे सेना साहब चलो चलो मैं देख लेता हूं चल शिमो हूं मौका चंगा है इससे पहले कि कोई और निकले तू छेती निकल तू किधर हो किधर हो काले बड़ी बेगम से भाई तबीयत खराब है ना मैं उन्होंने वहां से दवाई लेने चली हां हां साडे दी ते हर तू राड तो होया ना भी ओ साडे पिंडा थावा जड़ियां घर दी नोआ होती है ना ओ घरों बाहर नहीं निकलती ना पिंडो बाहर तू बैठ मैं लेके नहीं नहीं पर मैं तेनु करानी है ना ओ तेनु करानी है मैं तेरे नाल ब्याह करना है तू मैं तौण ते मारनी है चुप कर बैठ के तेनु पता नहीं मैं कबाया चौधरी के मैं लेके आना दवाई काले ते 2 मिनट में चल जाएंगी ना ओ मैं 1 मिनट च ले आऊंगी तू मेरे नाल बहुत ही फास्ट है हां काले तेनु की हो गया तेरी देखा लाल हो गई है मैं तेनु ते पसीना भी आ गया रे तू कंबल क्यों डे अच्छा मैं तेनु बुखार ते नहीं हो गया ਲਗਣ ਤੇ ਮੈਨੂੰ ਇੰਜੀ ਟਿਆ ਮੈਂ ਵੀ ਕਮਾ ਮੈਂ ਸਵੇਰ ਦਾ ਢਿੱਲਾ ਢਿੱਲਾ ਜਿਆ ਫਿਰ ਅੰਡੇ ਕਾਲੇ ਮੈਨੂੰ ਬੁਖਾਰ ਹੋ ਗਿਆ ਕਮਾ ਆਹਾ ਕਿਆ ਮੇਰੇ ਮਾਰਗਾ ਇੱਥੇ ਵੈਲਡਿੰਗ ਨਹੀਂ ਹੋ ਸਕਦੀ ਕੀ ਜਾਂਦਾ ਮੇਰੇ ਮਾਰਗਾ ਤੇਰਾ ਇੱਕ ਟੋਚਣਾ ਲਾ ਦੇ ਕਾਲੇ ਤੈਨੂੰ ਬੁਖਾਰ ਹੋਇਦਾ ਤੂੰ ਇੱਥੇ ਬੈਠ ਮੈਂ 2 ਮਿੰਟ ਇਸ ਦੇ ਤੇ ਲਈ ਦਵਾਈ ਲੈ ਕੇ ਆਨੀ ਹੈ ਓਏ 2 ਮਿੰਟ ਉਹ ਗੱਲ ਤੇ ਸੁਣ ਐਸੇ ਹੈਰਾਨਗੀ ਵਾਲੀ ਗੱਲ ਮੈਂ ਹੈ ਵੀ ਚੌਕਾ ਸਾ ਫੇਰ ਵੀ ਬਿਮਾਰ ਹੀ ਫਿਰ ਅੰਡੇ ਆ ਯਾਰ ਤੇ ਚਲਾ ਜਾਵਾਂ ਯਾਰ ਮੈਨੂੰ ਤਬੀਅਤ ਖਰਾਬ ਓਏ ਬਾ ਓਏ ਬਾ ਹੋ ਕੋ ਕਹਿ ਖੋਲੀ ਓਏ ਹੈ ਮੈਨੂੰ ਉਹਨੇ ਤੇਰੇ ਕਿਸ ਕੰਮੇ ਤੂੰ ਵੀ ਆ ਚੌਧਰੀ ਹੋਰ ਲੱਲਾ ਆ ਵੀ ਤੂੰ ਚੌਧਰੀ ਓ ਤੇਰੀ ਜਵਾਨੀ ਗਈ ਕਿੱਥੇ ਆ ਅੱਬਾ ਤੇਰੀ ਨੂੰ ਜਿਹੜੀ ਹੈ ਨਾ ਦਵਾਈ ਲੈਣ ਗਈ ਆ ਦਵਾਈ ਲੈਣ ਗਈ ਆਹੋ ਉਹ ਨਾ ਹੀ ਮੁੜ ਕੇ ਵਾਪਸ ਕਿਉਂ तेन अंदाजा है कि मैं पहले भी तेन दो बारी फेंटी ला चुका फेंटी तो याद आ मैं तेन शेर तो मारे ही नहीं सोजो वाटर चले वहां मैंगो खाएंगे आइसक्रीम अहीं गरीब अपे हां काटो पीड़ी पीड़े च मैं तेरे नहीं सी मेरे सुते पे कान चो कटी मैं सुता रहा दोपहर टाली थले तू कान चो कटी ना तेली वो कितने हो लता ਕੋਈ ਆਵਾਜ਼ ਕਿਉਂ ਬੰਦ ਰਿਹਾ ਇਤਵਾਰ ਤੇ ਕਾ ਲਿਆ ਇਹ ਕਿਉਂ ਅੱਜ ਬੰਦ ਰਿਹਾ ਅੱਬਾ ਉਹ ਮੌਸਮ ਠੀਕ ਨਹੀਂ ਨਾ ਜਾਣ ਰਿਹਾ ਯਾਰ ਮੌਸਮ ਨਹੀਂ ਠੀਕ ਇੱਥੇ ਏਰੀਅਲ ਲੋਆ ਆਵਾਜ਼ ਤੇ ਆਵੇ ਉਰੇ ਤੇਰੀ ਅੰਮੀ ਦੇ ਖਾਨ ਦਾ ਟੈਲੀਫੋਨ ਆਇਆ ਤੇ ਚੋਰੀ ਹੋਇਆ ਬਈ ਸਾਰੇ ਜਨਾਬ ਬੜੇ ਬਿੰਦਤਾਂ ਬਾਅਦ ਦੇਖੇ ਚਿੱਤਰ ਫੜਿਆ ਮਿਰਗੀ ਪੈਂਦੀ ਯਾਰ ਮੈਂ ਚੌਥੀ ਚ ਪੜਨਾ ਇਹਦੀ ਬਿਲਕੁਲ ਬੰਦ ਆ चेक कर लेनी
होटल वाला जो चरखा चुकन जाता ना चरखा को होटल वाले कहने को हजार करके भेजन डे बंदे एक बंदे को भेज केड़ा चले आपे मेरे नु ते फोड़ा निकले ना फोड़ा फोड़ा आज जो वापस हो के आप हकीम को चला जाता जी मैं उन्होंने निकलन लगा मेनू कुछ होएगा तो नहीं भाजी ਇਹਦਾ ਕਿਹੜਾ ਸਿਆਣਾ ਫੋੜਾ ਲਗਲਾ ਕਰਦਾ ਹੈ ਨਾ 70 ਸਾਲ ਦਾ ਸਿਆਸੀ ਫੋੜਾ ਅੱਪੇ ਮੇਰੇ ਨੂੰ ਤੇ ਮੱਛਰ ਨੇ ਲੜਨਾ ਹੋਵੇ ਤੇ ਪਹਿਲੇ ਸੋਚਦਾ ਮੱਛਰ ਵੀ ਕੋਈ ਮناسب ਜਗ੍ਹਾ ਹੈ ਲੜਨ ਲਈ ਕਿ ਨਹੀਂ ਪਹਿਲੇ ਮੱਛਰ ਆਉਂਦਾ ਇਹਨ ਕਰਕੇ ਅਖੀਰ ਆ ਕੇ ਕਹਿੰਦਾ ਨਿਕਲੀ ਯਾਰ ਮੈਂ ਕੰਧ 'ਚ ਮੂੰਹ ਮਾਰਨ ਦਾ ਬਾਤ ਪਹਿਲਾਂ ਤਾਂ ਮੱਛਰ ਪਤਾਸੀਆਂ ਨੇ ਬੈਂਗਾ ਨਾ ਇੰਦਾ ਨੈਸ਼ ਬਾਥਰੂਮ ਦੀ ਨਹਾਉਣ ਵੜੇ ਨਾ ਪਾਣੀ ਥੱਲੇ ਆ ਰਿਹਾ ਹੁੰਦਾ ਇਹਨੂੰ ਵੇਖ ਕੇ ਫੇਰ ਤਾਂ ਚੜ ਜਾਂਦਾ ਓਏ ਉਸ ਨੇ ਮੈਂ ਕੱਲਾ ਨਹਾਉਣ ਲਿਆ ਨਾ ਤੂੰ ਕਿੱਥੇ ਨਾ ਮੈਂ ਗਿਆ ਲੁਕ ਲੁਕ ਕੇ ਚੌਧਰੀ ਵੇਖਣਾ खूब दमाद की इज्जत कर रही हो उधर तत्ती संगली को आपकी है।
क्यों जी तुम इन्हों जानते हो? हाँ, मेरे टुकड़ों पर पलने वाली नौकरानी थी, आज भी इस पर कोई आफत आती है तो मेरे ही कदमों में आकर गिरते हैं। लेकिन इस घर की बेटी तुम्हारे घर नहीं जाएगी, बल्कि तुम्हारा बेटा यहाँ करेगा। ठीक है, सुन ले, सुन ले, पुराने लोहे पर लचन आई है। और मेरे ना की करवाता जो मेनू कंजरा ब्याह था नहीं गल क्यों नहीं करती नहीं अद्धे नाम तो धमाल पाण वाली है नहीं नैलन दियां जुटियां तो इंजन करन वाली है नहीं छान पूरे तो उंजन करन वाली है नहीं धी मरवा के जवाई ना फुल सैट होने वाली है चुप करो ओए मैं मैनू इहदा जवाई बनाओ यार यार तेनू तो मैं नाजम समझ रहा तू भी कंजर ही नहीं बंद करो तू अपनी मां मेरे बदमाशियां खानी है मरदा मरवाता भैन आशी बेटा
किस रास्ते पे जाने? इधर पैनोरामा सेंटर और बलालगंज। मैं कहा है बलालगंज ठीक है, पुराने चीजा नाल भी काम चल जाता। ना डिफेंस ना बलालगंज कच्चे रोड वाली है। ए भी एड दूर इधर आओ इछरा। चल पड़ी इतो हल्का जा टच दे के निकल। ओ गई ओ बची बरछी तो बची बरछी।